तो देख रहे हो जस टीवी, मैं केपी सिंह तुहाड़ा स्वागत करदा हां। पाकिस्तान साडा गवांढी मुल्क है ते पाकिस्तान विच कोई भी हलचल हुंदी है साडे लई खबर हुंदी है। पाकिस्तान ने एक हलचल बहुत पहला करगिल ते वी कीती सी ते पूरा देश है जिहड़ा करगिल दी वरेगंढ मना रहा है। इस दे विचाले पाकिस्तान दे विच जो नतीजे आ रहे ते इमरान खान दा प्रधानमंत्री बनना तकरीबन तय है ते साडा सवाल इक्को ही है कि दहशतगर्दी नूं रोक सकेगा पाकिस्तान दा नवा प्रधानमंत्री की करगिल वर्गी आ जिहड़ियां घटनावां होईयां करगिल वर्गियां जिहड़ियां जंग होईयां उन्हां रोक लैण के ते इही इम्तिहान है पाकिस्तान दे विच इमरान खान दा कि कारगिल रोक लैण के। इमरान अभी बहस क्यों कर रहे हैं? बहस इसका कर रहे हैं कि सरहद के आर पर जो चीज़ा हो रही हैं उस पर बहस कर रहे हैं। करगिल के शहीदों को विजय दिवस मौके देश याद कर रहा है। प्रधानमंत्री और राष्ट्रपति सने पूरे मुल्क ने शहीदों को श्रद्धांजलि दी है। गुआंढी मुल्क पाकिस्तान में आम चोणों के नतीजों का ऐलान हो रहा है तो इमरान खान की पाकिस्तान तहरीके इंसाफ में सब तो वध सीटा प्राप्त हुई हैं। नंबर वन पार्टी पाकिस्तान बनी है। नवाज शरीफ की पाकिस्तान मुस्लिम लीग नून दूजी थान पर रही है। तीजे थान पर रही है भुट्टो परिवार की पाकिस्तान पीपल्स पार्टी। तो हाफिज सईद की सियासी इनिंग लोगों ने आउट किया। जवाई भी हार गया, सारे हार के कुछ नहीं दिता, पर पाकिस्तान के वोटा जरूर पईया। सवाल यह वक्रा है। पाकिस्तान में कई दलों ने नतीजे च गड़बड़ी के इल्जाम लगाया। ये नतीजा तो गड़बड़ी के इल्जाम है जोड़े उसके विचाले कि सियासत हैगी उससे भी गलबात करनी लाजमी हैगी है। सवाल एक ही पुछागे, सवाल यह पुछागे कि पाकिस्तान में इमरान के पीएम बनने करगिल मुड़ ना दोहराए जाने की गरंटी है? इस सवाल पर बहस करा। खास पैनल साडा मौजूद है, उन्होंने तारफ करा रहे हैं। गोविंद ठुकराल जी सीनियर पत्रकार ने बहुत लंबा तजर्बा है इन्हों का, तो चंगी तरह समझते हैं कि भारत का पंजाब की सोचता तो पाकिस्तान का पंजाब की सोचता तो पाकिस्तान की आवाम तो भारत की आवाम इन्होंने नतीजों तो की सोचती है। गोविंद ठुकराल साहब थोड़ा बहुत स्वागत है। केवल तिंगड़ा कांग्रेस तो है तो मालविंदर सिंह कंग भारतीय जनता पार्टी दो अहम पार्टियां है देश दियाँ, तो इन्होंने समझने की कोशिश करा कि देश के प्रोस्पेक्टिव नाल इन्हों का की नजरिया सारा रहेगा इस पूरे पाकिस्तान के नतीजा से। कंग साहब तिंगड़ा साहब थोड़ा बहुत स्वागत है। मेजर आर एस गुजराल ये डिफेंस एक्सपर्ट के तौर पर साडे मौजूद रहेंगे। खास तौर पर इन्होंने कतर की लड़ाई लड़ी हुई है तो इस करके इन्होंने इतने सद्या है कि कतर की लड़ाई तो बाद हूँ तक पाकिस्तान के रवैये की बदलाव आया। गुजराल साहब थोड़ा बहुत स्वागत है। सुरेंद्र सिंह ये खुद क्रिकेटर ने क्रिकेट एक्सपर्ट के तौर पर साडे मौजूद रहेंगे क्योंकि इमरान खान क्रिकेटर है तो एक क्रिकेटर की सोचता है तो वो सुरेंद्र सिंह बाई जी हर तो समझने की कोशिश करा। थोड़ा बहुत स्वागत है सुरेंद्र सिंह बाई जी। सब तो पहला सवाल ठुकराल साहब तुम्हें करना चाहूँगा। ठुकराल साहब जेडे पाकिस्तान के चो नतीजे है इस किस तरीके ठुकराल साहब की नज़र देखती है? देखो पहला तो जो पाकिस्तान के लोग ने वो एक बधाई के पात्र ने कि इन्नी वायलेंस और इन्नी गंदी पॉलिटिक्स के बहुत वड्डी गिनती जाके वोट पाई है तो वोट भी फैसला कौन जी लगती है क्योंकि इमरान की पार्टी जी पी टी आई है वो आलमोस्ट नंबर वन से आ गई है और शायद सरकार बना जाए जी। उस तो बाद नवाज शरीफ की पार्टी, उस तो बाद भुट्टो की पार्टी है। सवाल है भी जी पाकिस्तान इस वे जोड़े मसले उन्होंने सामने खड़े ने, एक तो हिंदुस्तान के नाल टैररिज्म बंद करके अमन चैन की कोई गल करनी नंबर वन। नंबर टू जो इंटरनल प्रॉब्लम्स ने इस वे पाकिस्तान का जो फॉरन एक्सचेंज रिजर्व सिर्फ इन्ना कहा भी दो महीने कोई चीज़ इंपोर्ट कर सकते हैं। बिजली तो गैस तो हाहाकार मची हुई है, रिसोर्स घटे हुए, आर्थिकता बहुत डाउन है, ये सारे मसले बहुत ने। इमरान खान करप्शन बहुत ज्यादा है, आर्थिकता डाउन है, दोनों गल्लां ने। तो इस सारी गल दे विच हुण लोगों ने करप्शन तो एक पासे कर दी तो जिहड़ी पार्टी ने वोट पाउणी सी उन्होंने वोट पा के जिताता और उहनू तकरीबन इमरान खान की पार्टी जो पंजाब है जिहदे च आलमोस्ट मोनोपोली सी नवाज शरीफ की ਉਹਦੇ ਚ ਉਹਨੇ ਬੜੀ ਸੇਧ ਲਾਈ ਆ ਲਾਹੌਰ ਤੱਕ ਦੀ ਸੀ ਤਾਂ ਸਰ ਸ਼ਹਿਬਾਜ਼ ਸ਼ਰੀਫ ਹਾਰ ਜਾਣਗੇ ਸੋਚਿਆ ਸੀ। ਹਾਂ ਦੇਖੋ ਕਿੱਡੀ ਵੱਡੀ ਗੱਲ ਹੋ ਗਈ, ਮਤਲਬ ਜਿਹੜਾ ਪੰਜਾਬ ਦਾ ਚੀਫ ਮਿਨਿਸਟਰ ਰਿਹਾ ਔਰ ਉਹਦਾ ਭਰਾ ਹੈ ਰੂਲਿੰਗ ਪਾਰਟੀ ਦਾ ਇਸ ਵੇਲੇ ਐਕਟਿੰਗ ਪ੍ਰੈਜ਼ੀਡੈਂਟ ਹੈ ਉਹ ਕਿਤੇ ਹਾਰ ਜਾਏਗਾ? ਇਹ ਤਾਂ ਮਤਲਬ ਕਾਫੀ ਸਾਰੀ ਤਬਦੀਲੀ ਆਈ ਆ ਔਰ ਇਮਰਾਨ ਖਾਨ ਦਾ ਆਉਣਾ ਜਿਹੜਾ ਨਾ ਉਹ ਪਾਕਿਸਤਾਨ ਦੇ ਲੋਕਾਂ ਲਈ ਪਹਿਲਾਂ ਕੀ ਬਣਦਾ ਹੈ ਉਸ ਵਿੱਚੋਂ ਨਿਕਲੇਗਾ। ਜੇ ਉਹ ਮਿਲਟਰੀ ਦੇ ਕਬਜ਼ੇ 'ਚ ਹੀ ਰਿਹਾ ਜਿੱਦਾਂ ਮਿਲਟਰੀ ਲੈ ਕੇ ਉਹਨੂੰ ਆਈ ਆ ਫੌਜ ਮੈਂ ਲੈ ਕੇ ਆਈ ਆ, ਫੌਜ ਅਤੇ ਜੁਡੀਸ਼ਰੀ ਦਾ ਇੱਕ ਅਜੀਬ ਜਿਹਾ ਮੇਲ ਐਤਕੀ ਹੋਇਆ। ਉਹਨਾਂ ਨੇ ਬਹੁਤ ਸਾਰੇ ਲੀਡਰ ਨੂੰ ਜੇਲ੍ਹ 'ਚ ਪਾਤਾ, ਬਹੁਤ ਸਾਰੇ ਲੀਡਰ ਹਟਾ ਦਿੱਤੇ, ਬਹੁਤ ਸਾਰੇ ਲੀਡਰ ਨੂੰ ਇਲੈਕਸ਼ਨ ਤੋਂ ਬਾਹਰ ਕਰ ਦਿੱਤਾ। ਇਹ ਸਾਰੀਆਂ ਗੱਲਾਂ ਦੇ ਪਿੱਛੇ ਮੇਰਾ ਸਵਾਲ ਹੋਰ ਹੈਗਾ ਟੁਕਰਾਲ ਸਾਹਿਬ ਜੀ, ਇਹ ਸਿਲੈਕਟ ਕੀਤੇ ਗਏ ਜਾਂ ਇਲੈਕਟ ਹੋਏ? ਨਹੀਂ ਇਲੈਕਸ਼ਨ ਤਾਂ ਹੋਇਆ, ਦੇਖੋ ਬਹੁਤ ਵੱਡੀ ਗਿਣਤੀ 'ਚ ਲੋਕਾਂ ਨੇ ਜਾ ਕੇ ਵੋਟ ਪਾਈ ਹੈ ਔਰ ਬੜੇ ਬਦਤਰ ਕਿਸਮ ਦੇ ਹਾਲਾਤ ਦੇ ਵਿੱਚ, ਬਹੁਤ ਮਾੜੇ ਹਾਲਾਤ ਦੇ ਵਿੱਚ ਲੋਕਾਂ ਨੇ ਵੋਟ ਪਾਈ ਹੈ। तो ये सिलेक्शन है कितने वो एलीमेंट है जिस मिलिट्री इंटरवीन कर रही है, एलीमेंट है जी जुडिशरी पार्टीजन होकर इलेक्शन इलेक्शन के नाल सिलेक्शन है शुरू च। हाँ उस इस करके सारा जरा
खमियाजा भुगतना पेगा पाकिस्तान के लोगों और हिंदुस्तान में भी सेक लगेगा क्योंकि जो मिलिट्री चाहिए तो फिर फैसले तो मिलिट्री करेगी ना पहले मिलिट्री का। नवाज शरीफ एक मिनट, नवाज शरीफ कह चुके हैं भी कारगिल मेथों बिना पते तो मैं बिना जाने तो बिना मेरी जानकारी तो होया सी और सारा काम मुशर्रफ साहब ने किया सी। हुण ये मुशर्रफ साहब तो वड्डा निकलदा है या नवाज तो वड्डा निकलदा है देखने वाली गल तो होएगी। ठीक है, तुहानू डर तो नहीं लगता करगिल दोबारा दोहराया तो नहीं जा सकता? नहीं, ये बारे कुछ नहीं कहा जा सकता, कुछ भी नहीं कह सकता। कांग्रेस की टिप्पणी, कुछ भी हो सकता। ठीक है, देखिए फौज और इमरान खान जो हुण तक इमरान खान दी स्टेटमेंट आई भारत दे कोई हक दियां स्टेटमेंटा नहीं है, पर उन्होंने मोदी साहब की तारीफ की थी एक स्पीच दे विच, मोदी साहब की तारीफ भी की थी उन्होंने। नहीं देखो, मोदी साहब की तारीफ करना एक अलग गल है क्योंकि मोदी साहब जिस टाइम बने सी उदो सारे ही तारीफ कर रहे सी, लेकिन उन्होंने एक गल कही है कि है बंदा तो ईमानदार है। नहीं जी, नहीं कोई ईमानदार नहीं, करप्ट बंदा बिल्कुल एक नंबर का। और तुहानू एक गल दसना चाहूंगा, इमरान खान जिहड़े हैगे ने उह ਆਪਾਂ ਕਿਉਂਕਿ ਭਾਰਤ ਔਰ ਪਾਕਿਸਤਾਨ ਦੇ ਰਿਲੇਸ਼ਨ ਦੀ ਗੱਲ ਕਰ ਰਹੇ ਹਾਂ ਉਹਦੇ ਵਿੱਚ ਆਪਾਂ ਇੰਡੀਆ ਦੀ ਡਿਸਕਸ ਨਹੀਂ ਕਰਾਂਗੇ ਕੌਣ ਕਿਵੇਂ ਹੈ। ਨਹੀਂ ਫਿਰ ਇੰਡੀਆ ਦੀ ਡਿਸਕਸ ਤਾਂ ਕਰਾਂਗੇ ਨਾ। ਨਹੀਂ ਉਸ ਚੀਜ਼ ਦੇ ਵੀ ਉਹ ਕਿਵੇਂ ਚੱਲ ਰਹੇ ਆ ਉਹ ਸਾਰੇ ਮੋਦੀ ਜੀ ਨੂੰ ਸਾਰਿਆਂ ਨੇ ਦੇਖ ਲਿਆ ਪੂਰੇ ਭਾਰਤ ਵਰਚ ਚ ਚਾਰ ਮੋਦੀ ਦਾ ਜ਼ਿਕਰ ਨਾ ਕਰੀਏ, ਸਾਰਾ ਰਿਕਾਰਡ ਮੋਦੀ ਦਾ ਜ਼ਿਕਰ ਨਾ ਕਰੀਏ, ਸਾਰਾ ਹੀ ਰਿਕਾਰਡ ਮੋਦੀ ਜੀ ਨੂੰ ਆਊਟ ਕਰ ਦਈਏ ਇਸ ਡਿਬੇਟ ਦੇ ਵਿੱਚੋਂ। ਨਹੀਂ ਮੋਦੀ ਜੀ ਨੂੰ ਆਊਟ ਨਹੀਂ ਕਰ ਸਕਦੇ ਆਪਾਂ ਕਿਉਂਕਿ ਪਾਕਿਸਤਾਨ ਔਰ ਇੰਡੀਆ ਦੀ ਡਿਬੇਟ ਤਾਂ ਹੋਏਗੀ, ਪਰ ਜਿਹੜੀ ਕਰਪਸ਼ਨ ਇੰਡੀਆ ਦੇ ਵਿੱਚ ਫੈਲੀ ਹੋਈ ਹੈ ਮੈਂ ਉਹਦੇ ਤੇ ਗੱਲ ਨਹੀਂ ਸੀ ਕਰਨਾ ਚਾਹੁੰਦਾ ਕਿਉਂਕਿ ਆਪਾਂ ਗੱਲ ਪਾਕਿਸਤਾਨ ਔਰ ਹਿੰਦੁਸਤਾਨ ਦੀ ਕਰ ਰਹੇ ਹਾਂ ਤੇ ਇਮਰਾਨ ਖਾਨ ਦੀਆਂ ਜਿੰਨੀਆਂ ਸਟੇਟਮੈਂਟਾਂ ਹੈਗੀਆਂ ਉਸ ਦੇ ਵਿੱਚ ਉਹਨੇ ਕਿਤੇ ਵੀ ਕੋਈ ਵੀ ਇਹੋ ਜਿਹੀ ਗੱਲ ਨਹੀਂ ਕਹੀ ਜਿਹੜੇ ਉਹ ਇੰਡੀਆ ਦੇ ਹੱਕ ਦੀ ਕੋਈ ਗੱਲ ਕੀਤੀ ਹੋਵੇ। ਉਹਨੇ ਹਮੇਸ਼ਾ ਇੰਡੀਆ ਦੇ ਅਗੇਂਸਟ ਬੋਲਿਆ, ਚਾਹੇ ਉਹ ਕ੍ਰਿਕਟਰ ਇੱਧਰ ਆ ਕੇ ਖੇਡਦਾ ਰਿਹਾ ਹੋਵੇ ਚਾਹੇ ਇੱਧਰ ਦੇ ਲੋਕ ਉੱਧਰ ਜਾ ਕੇ ਖੇਡਦੇ ਰਹੇ ਹੋਣ, ਲੇਕਿਨ ਇਮਰਾਨ ਖਾਨ ਦੀ ਜਿਹੜੀ ਪੋਲੀਟੀਕਲ ਸਿਆਸਤ ਹੈ ਉਹ ਹਮੇਸ਼ਾ ਜਿਹੜੀ ਹੈ ਉਹਦੀ ਜਿਹੜੀ ਬੋਲੀ ਹੈਗੀ ਹੈ ਉਹ ਇੰਡੀਆ ਲੱਗਦੇ ਆ, ਬਿਲਕੁਲ ਐਂਟੀ ਇੰਡੀਅਨ ਚੱਲੇ ਆ ਹਲੇ ਤੱਕ ਜੋ ਹਲੇ ਤੱਕ ਸਮਝ ਆ ਰਿਹਾ, ਬਾਕੀ ਰਾਜ ਆਏਗਾ ਤਾਂ ਪਤਾ ਲੱਗੇ। ਠੀਕ ਹੈ, ਮਹਾਰਿੰਦਰ ਕੰਗ, ਬੀਜੇਪੀ ਦਾ ਪਹਿਲਾ ਰਕਸ਼ਨ ਕੀ? ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਤਹਿਰੀਕੇ ਇਨਸਾਫ ਔਰ ਪਾਕਿਸਤਾਨ ਦੇ ਆਵਾਮ ਨੂੰ ਵਧਾਈ ਦੇਣਾ ਚਾਹੁੰਦਾ ਔਰ ਖਾਸ ਕਰ ਇਮਰਾਨ ਖਾਨ ਸਾਹਿਬ ਜਿਹੜੇ ਇਸ ਪਾਰਟੀ ਦੇ ਚੀਫ ਹੈ ਤਹਿਰੀਕੇ ਇਨਸਾਫ, ਉਹਨਾਂ ਨੂੰ ਵਧਾਈ ਦੇ ਪਾਤਰ ਹੈ। ਦੂਜੀ ਜਿਹੜੀ ਚੰਗੀ ਗੱਲ ਕੇ ਪੀ ਅੱਜ ਜਿਹੜੀ ਹੋਈ ਹੈ ਪੋਜ਼ਿਟਿਵ ਗੱਲ ਜਿਹਨੂੰ ਆਪਾਂ ਕਹਿ ਸਕਦੇ ਹਾਂ ਇੰਡੀਆ ਦੇ ਸੰਦਰਭ 'ਚ ਵੀ ਆਪਾਂ ਅਗਰ ਦੇਖੀਏ, ਮੇਰੇ ਕਾਂਗਰਸ ਦੇ ਕਈ ਵੱਡੇ ਵੱਡੇ ਸਾਥੀ ਮੇਰੇ ਦੋਸਤ ਬੈਠੇ ਢੀਂਗਰਾ ਸਾਹਿਬ ਦੀ ਪਾਰਟੀ ਦੇ, ਚਾਹੇ ਗੁਲਾਮ ਨਬੀ ਆਜ਼ਾਦ ਹੈ, ਚਾਹੇ ਮਣੀ ਸ਼ੰਕਰ, ਚਾਹੇ ਦਿਗਵਿਜੇ ਸਿੰਘ, ਜਿਹੜੇ ਜਿਨ੍ਹਾਂ ਨੂੰ ਜਿਹੜੇ ਆਤੰਕਵਾਦੀ ਹਾਫੀ ਸਈਦ ਜੀ ਜਿਨ੍ਹਾਂ ਨੂੰ ਕਹਿੰਦੇ ਸੀ, ਅੱਜ ਉਹਨਾਂ ਦੀ ਮੂੰਹ ਤੋੜ ਉੱਥੇ ਪਾਕਿਸਤਾਨ 'ਚ ਹਾਰ ਹੋਈ ਹੈ। ਇਹ ਮੈਨੂੰ ਲੱਗਦਾ ਇੱਕ ਪੋਜ਼ਿਟਿਵ ਸਾਈਨ ਹੈ ਜੇ ਇੰਡੀਆ ਦੇ ਸੰਦਰਭ 'ਚ ਸਾਰੇ ਇਲੈਕਸ਼ਨ। ਤੁਸੀਂ ਪਾਕਿਸਤਾਨ 'ਚ ਕਾਂਗਰਸ ਮੁਖ ਦਾ ਨਾਰਾ ਤਾਂ ਨਹੀਂ ਦੇਣਾ ਹੁਣ? ਨਹੀਂ, ਮੈਂ ਕਹਿੰਦਾ ਜਿਸ ਬੰਦੇ ਨੂੰ ਅਸੀਂ ਦੁਨੀਆ ਦੇ ਲੈਵਲ 'ਤੇ ਆਤੰਕਵਾਦੀ ਡਿਕਲੇਅਰ ਕਰਨ 'ਚ ਭਾਰਤ ਦੇ ਔਰ ਖਾਸ ਕਰ ਮੋਦੀ ਸਾਹਿਬ ਦਾ ਬੜਾ ਵੱਡਾ ਰੋਲ ਹੈ, ਉਸ ਆਤੰਕਵਾਦੀ ਨੂੰ ਅੱਜ ਪਾਕਿਸਤਾਨ ਦੀ ਜਨਤਾ ਨੇ ਵੀ ਨਕਾਰਿਆ ਔਰ ਉਹਦੇ ਖਾਸ ਪਰਿਵਾਰ ਦੇ ਜਿਹੜੇ ਰਿਸ਼ਤੇਦਾਰ ਵੀ ਬੁਰੀ ਤਰ੍ਹਾਂ ਇਲੈਕਸ਼ਨ ਨੂੰ ਹਾਰੇ। ਇਹ ਇੱਕ ਸਾਨੂੰ ਮੈਨੂੰ ਲੱਗਦਾ ਇੱਕ ਪੋਜ਼ਿਟਿਵ ਗੱਲ। ਦੂਜੀ ਦੇਖੋ, ਮੈਂ ਅੱਜ ਪਹਿਲੇ ਦਿਨ ਤੋਂ ਇਹਨੂੰ ਕ੍ਰਿਟੀਸਾਈਜ਼ ਦੇ ਤਰੀਕੇ ਨਾਲ ਜਾਂ ਕ੍ਰਿਟੀਸਿਜ਼ਮ ਨਹੀਂ ਕਰਨਾ ਚਾਹੁੰਦਾ, ਉਮੀਦ ਰੱਖਣੀ ਚਾਹੀਦੀ ਆ ਭਾਰਤ ਨੂੰ ਵੀ ਪਾਕਿਸਤਾਨ ਦੇ ਜਿਹੜੇ ਮੌਜੂਦਾ ਇਲੈਕਟ ਹੋਇਆ ਲੀਡਰ ਵੱਡੀ ਪਾਰਟੀ ਦੇ ਰੂਪ 'ਚ ਉੱਭਰੇ ਇਮਰਾਨ ਖਾਨ ਸਾਹਿਬ, ਜਦੋਂ ਤੱਕ ਉਹਨਾਂ ਨੇ ਕੱਟੜਵਾਦੀ ਜਿਹੜਾ ਏਜੰਡਾ ਲਿਆ ਉਦੋਂ ਤੱਕ 34 ਸੀਟਾਂ ਤੋਂ ਵਧੇ ਨਹੀਂ ਕਦੇ, ਉਹ ਜਿੰਨਾ ਚਿਰ ਉਹ ਕੱਟੜਵਾਦੀ ਰਹੇ ਜਾਂ ਭਾਰਤ ਦੇ ਖਿਲਾਫ ਬਹੁਤ ਜ਼ਿਆਦਾ ਅਨਾਪ ਸ਼ਨਾਪ ਬੋਲਦੇ ਰਹੇ। ਇਸ ਵਾਰ ਉਹਨਾਂ ਨੇ ਥੋੜ੍ਹਾ ਜਿਹਾ ਏਜੰਡਾ, ਮੈਂ ਨਹੀਂ ਕਹਿੰਦਾ, ਉਹਨਾਂ ਨੇ ਕਿਹਾ ਵੀ ਭਾਰਤ ਦੇ ਮੋਦੀ ਸਾਹਿਬ ਦੀ ਤਰ੍ਹਾਂ ਮੈਂ ਭ੍ਰਿਸ਼ਟਾਚਾਰ ਮੁਕਤ ਸਰਕਾਰ ਦਊਂਗਾ, ਚੰਗੀ ਸਾਫ਼ ਸੁਥਰੀ ਸਰਕਾਰ ਦੇਣ ਦੀ ਕੋਸ਼ਿਸ਼ ਕਰੂੰਗਾ। ਭਾਰਤ ਵਾਂਗ ਤਾਂ ਨਹੀਂ ਕਿਹਾ ਉਹਨਾਂ ਨੇ, ਪੋਜ਼ਿਟਿਵ ਰੱਖਣੀ ਚਾਹੀਦੀ ਹੈ। ਭਾਰਤ ਵਾਂਗ ਤਾਂ ਨਹੀਂ ਕਿਹਾ ਉਹਨਾਂ ਨੇ, ਭਾਰਤ ਦਾ ਨਾਮ ਹੀ ਲੈ ਰਹੇ ਉਹ। ਨਹੀਂ ਨਹੀਂ, ਉਹਨਾਂ ਨੇ ਕਿਹਾ ਵੀ ਮੋਦੀ ਸਾਹਿਬ ਜਿਸ ਤਰ੍ਹਾਂ ਭ੍ਰਿਸ਼ਟਾਚਾਰ ਮੁਕਤ ਸਰਕਾਰ, ਇੱਥੇ ਭ੍ਰਿਸ਼ਟਾਚਾਰ ਮੁਕਤ ਸਰਕਾਰ ਹੈ, ਬਿਲਕੁਲ 100% 100% ਔਰ ਸਰਕਾਰ ਕਹਿ ਲੈਂਦੇ ਹੋ ਗੰਗ ਸਾਹਿਬ, ਔਰ ਉਸ ਉਹਨਾਂ ਨੇ ਇਸ ਚੀਜ਼ ਨੂੰ ਬਣਾਉਣ ਦੀ ਪਾਕਿਸਤਾਨ 'ਚ ਵੀ ਕੋਸ਼ਿਸ਼ ਕੀਤੀ ਹੈ। ਇਸ ਕਰਕੇ ਮੈਨੂੰ ਲੱਗਦਾ ਨਕਲ ਕਰ ਰਹੇ ਆ, ਇਮਰਾਨ ਖਾਨ ਨਰਿੰਦਰ ਮੋਦੀ ਨਕਲ ਕਰ ਰਹੇ ਆ। ਮੋਦੀ ਸਾਹਿਬ ਦਾ ਪਾਕਿਸਤਾਨ ਇਲੈਕਸ਼ਨ ਚ ਕਿਸੇ ਥਾਂ ਜ਼ਿਕਰ ਨਹੀਂ ਸੀ, ਮੈਂ ਉਹੀ ਕਹਿ ਰਿਹਾ, ਕਿਤੇ ਜ਼ਿਕਰ ਨਹੀਂ ਸੀ। ਉਹ ਸਟੇਟਮੈਂਟ ਬਹੁਤ ਪੁਰਾਣੀ ਹੈ ਇਮਰਾਨ ਖਾਨ ਦੀ, ਮੋਦੀ ਸਾਹਿਬ ਨੂੰ ਕਿਉਂ ਹਰ ਜਗ੍ਹਾ ਤੇ ਬ੍ਰਾਂਡ ਬਣਾਉਣ ਦੀ ਕੋਸ਼ਿਸ਼ ਕਰਦੇ? ਨਹੀਂ ਨਹੀਂ ਨਹੀਂ, ਇੱਕ ਇੱਕ ਸੈਕਿੰਡ, ਕੋਈ ਨਹੀਂ, ਉਹਨਾਂ ਨੂੰ ਹੱਕ ਆ ਬ੍ਰਾਂਡ, ਇੱਕ ਮਿੰਟ, ਉਹਨਾਂ ਨੂੰ ਹੱਕ ਆ ਬ੍ਰਾਂਡ ਬਣਾਉਣ ਦਾ, ਆਪਣੇ ਪ੍ਰਧਾਨ ਮੰਤਰੀ ਦੇ ਹੱਕ 'ਚ ਬੋਲਣ ਦਾ ਉਹਨਾਂ ਦਾ ਅਧਿਕਾਰ ਹੈ, ਉਹਨੂੰ ਆਪਾਂ ਮੰਨ ਕੇ ਚੱਲੀਏ। ਲੇਕਿਨ ਸਵਾਲ ਹੈ ਵੀ ਪਾਕਿਸਤਾਨ ਦੇ ਵਿੱਚ ਕਿਸੇ ਵੀ ਪੋਲੀਟੀਕਲ ਪਾਰਟੀ ਨੇ ਹਿੰਦੁਸਤਾਨ ਦੇ ਰਿਲੇਸ਼ਨਸ਼ਿਪ ਨੂੰ
ਆਪਾਂ ਮੋਦੀ ਸਾਹਿਬ ਪਾਸੇ ਕਰ ਦਿਓ, ਹਿੰਦੁਸਤਾਨ ਨਾਲ ਆਪਣੇ ਰਿਲੇਸ਼ਨਸ਼ਿਪ ਨੂੰ ਉਹਦੀ ਗੱਲ ਹੀ ਨਹੀਂ ਕੀਤੀ, ਕਿਉਂ ਕਿਉਂਕਿ ਮਿਲਟਰੀ ਨਹੀਂ ਚਾਹੁੰਦੀ ਮਿਲਟਰੀ ਗੱਲ ਕਰ, ਸਵਾਲ ਇਹੀ ਹੈ। ਤੇ ਗੁਜਰਾਲ ਸਾਹਿਬ ਮੈਂ ਬ੍ਰੇਕ ਲੈਣੀ, ਬ੍ਰੇਕ ਤੇ ਜਾਂਦਾ ਪਹਿਲਾਂ ਤੁਹਾਨੂੰ ਸਵਾਲ ਕਰੂੰਗਾ, ਕ੍ਰਿਕਟਰ ਮੈਂ ਸੁਰਿੰਦਰ ਬਾਈ ਜੀ ਕੋਲ ਬਾਅਦ ਚਾਹੂੰਗਾ। ਗੁਜਰਾਲ ਸਾਹਿਬ, ਪਾਕਿਸਤਾਨ ਨੂੰ ਇਮਰਾਨ ਖਾਨ ਚਲਾਊਗਾ ਜਾਂ ਪਾਕਿਸਤਾਨ ਨੂੰ ਫੌਜ ਚਲਾਏਗੀ? ਦੇਖੋ ਜੀ, ਜੇ ਅਗਰ ਅਸੀਂ ਓਵਰਆਲ ਅਗਰ ਪਾਕਿਸਤਾਨ ਔਰ ਇੰਡੀਆ ਦਾ ਰਿਲੇਸ਼ਨ ਦੇਖੀਏ, ਜੇ ਫੌਜ ਵਿੱਚ ਰਹਿੰਦੀ ਹੈ ਜਿਸ ਤਰੀਕੇ ਨਾਲ, ਅਗਰ ਅਸੀਂ 48 ਦੀ ਕੰਡੀਸ਼ਨ ਜਿਸ ਟਾਈਮ ਉਹ ਕਸ਼ਮੀਰ ਦੇ ਅੰਦਰ ਆਏ ਮਾਰ ਖਾ ਕੇ ਬਾਹਰ ਨਿਕਲ ਗਏ, ਜੇ ਜਵਾਹਰ ਲਾਲ ਨਹਿਰੂ ਅਗਰ UNO ਦੇ ਵਿੱਚ ਨਹੀਂ ਜਾਂਦਾ ਤਾਂ ਅੱਜ ਦੂਜਾ ਹਿੱਸਾ ਪਾਕਿਸਤਾਨ ਵੀ ਇੰਡੀਆ 'ਚ ਹੁੰਦਾ, ਉਹਨੂੰ ਛੱਡੋ। ਉਹਦੇ ਬਾਅਦ ਜਦ ਅਯੂਬ ਖਾਨ ਆਏ, ਭੈਣ ਦੀ ਲੜਾਈ ਹੋਈ, ਅਯੂਬ ਖਾਨ ਨੇ ਅੱਗੇ ਮੂਵ ਕੀਤਾ, ਨਤੀਜਾ ਕੀ ਹੋਇਆ? ਉਹਦੇ 'ਚ ਵੀ ਮਾਰ ਖਾਧੀ। ਉਸਦੇ ਵਿੱਚ ਅਸੀਂ ਮਤਲਬ ਕਿ ਜਿਹੜਾ ਹਾਜੀ ਪੀਰ ਪਾਸ ਹੈ, ਬੜਾ ਸਟ੍ਰੈਟੇਜਿਕ ਏਰੀਆ ਹੈ, ਅਸੀਂ ਉਹਨੂੰ ਕਬਜ਼ਾ ਕੀਤਾ, ਲੇਕਿਨ ਅਲਟੀਮੇਟਲੀ ਸਾਡੇ ਜਿਹੜੇ ਪੋਲੀਟੀਸ਼ਨਸ ਹਨ ਉਹਨਾਂ ਨੇ ਨਤੀਜਾ ਕੀ ਕੀਤਾ? ਉਹਨਾਂ ਹਾਜੀ ਪੀਰ ਪਾਸ ਫਿਰ ਵਾਪਸ ਕਰਤਾ। ਮੈਂ ਤੁਹਾਨੂੰ ਲੋਕਾਂ ਨੂੰ ਹਾਜੀ ਪੀਰ ਬਾਰੇ ਥੋੜ੍ਹਾ ਦੱਸਣਾ ਚਾਹੁੰਦਾ, ਜਿਹੜਾ ਕਿ ਸ਼ਾਇਦ ਆਮ ਪਤਾ ਨਹੀਂ ਹੋਏਗਾ। ਹਾਜੀ ਪੀਰ ਇੱਕ ਪੀਰ ਪਾਸ ਇੱਕ ਐਸੀ ਪਾਸ ਹੈ ਜਿਹੜੀ ਕਿ ਪਾਕਿਸਤਾਨ ਨੂੰ ਡਾਇਰੈਕਟ ਇੰਡੀਆ ਨੂੰ ਲਿੰਕ ਕਰਦੀ ਹੈ ਔਰ ਪੁੰਛ ਨੂੰ ਡਾਇਰੈਕਟ ਊੜੀ ਨਾਲ ਲਿੰਕ ਕਰਦੀ ਹੈ। ਅਗਰ ਤੁਸੀਂ ਉਹ ਲੈਂਦੇ, ਅੱਜ ਅਗਰ ਕਿਸੇ ਨੇ ਫਰਜ਼ ਕਰੋ ਊੜੀ ਸੈਕਟਰ ਵਿੱਚ ਜਾਣਾ ਹੈ ਔਰ ਪੁੰਛ ਤੋਂ ਜਾਣਾ, ਉਹ ਪਹਿਲਾਂ ਜੰਮੂ ਜਾਂਦਾ, ਜੰਮੂ ਤੋਂ ਕੁੰਮਕਤ 3 ਦਿਨ ਲਾ ਕੇ ਤਾਂ ਉਹ ਊੜੀ ਸੈਕਟਰ 'ਚ ਵਾਪਸ ਆਉਂਦਾ। ਉਸਦੇ 'ਚ ਅਗਰ ਅਸੀਂ ਉਹ ਕਹਿੰਦੇ ਬਿਲਕੁਲ ਡਾਇਰੈਕਟ ਕਨੈਕਸ਼ਨ ਸੀ, ਇਤਨੀ ਦੁਨੀਆ ਮਰੀ, ਨਤੀਜਾ ਕੀ ਹੋਇਆ? ਪਾਸ ਵਾਪਸ ਦਿੱਤਾ, ਏਰੀਆ ਵਾਪਸ ਦਿੱਤੇ, ਉਹਨੂੰ ਛੱਡੋ। ਉਹਦੇ ਬਾਅਦ 71 ਦੀ ਲੜਾਈ ਆਈ, 71 ਦੀ ਲੜਾਈ 'ਚ ਕੀ ਹੋਇਆ? 92,000 ਅਸੀਂ ਉਹਨਾਂ ਦੇ ਕੈਦੀ ਕੀਤੇ, ਬੰਗਲਾਦੇਸ਼ ਬਣਾ ਦਿੱਤਾ, ਨਤੀਜਾ ਕੀ ਹੋਇਆ? ਉਸ ਟਾਈਮ ਵੀ ਅਸੀਂ ਕਸ਼ਮੀਰ ਦਾ ਮਸਲਾ ਹੱਲ ਕਰ ਸਕਦੇ ਸੀ, ਅਸੀਂ ਨਹੀਂ ਕੀਤਾ, ਅਸੀਂ ਉਹ 92,000। ਤੁਹਾਨੂੰ ਲੱਗਦਾ ਵੀ ਸਿਆਸਤ ਸਭ ਕਿਤੇ ਦੋਸ਼ੀ ਹੈ ਇਸ ਭਾਰਤ ਪਾਕਿਸਤਾਨ ਦੇ ਰਿਸ਼ਤਿਆਂ ਦੇ ਵਿੱਚ? ਜੇ ਖਟਾਸ ਹੈਗੀ ਹੈ, ਕੜਵਾਹਟ ਹੈਗੀ ਹੈ, ਕੁੜੱਤਰ ਹੈਗੀ ਹੈ, ਤਾਂ ਉਹਦੇ ਵਿੱਚ ਸਿਆਸਤ ਦੋਸ਼ੀ ਹੈ? ਸਿਆਸਤ ਦੇਖੋ, ਸਾਰਾ ਚੱਕਰ ਤਾਂ ਉਹੀ ਹੈ, ਸਿਆਸਤ ਚੱਲ ਰਹੀ ਹੈ, ਸਿਆਸਤ ਕਰਕੇ ਆਮ ਜਿਹੜਾ ਫੌਜ, ਪਾਕਿਸਤਾਨ ਦੀ ਫੌਜ ਤਾਂ ਨਹੀਂ ਦੋਸ਼ੀ ਹੈਗੀ ਕਿ ਹੈਗੀ ਹੈ? ਨਹੀਂ ਨਹੀਂ, ਉਹਨਾਂ ਪਾਕਿਸਤਾਨ ਅੱਜ ਸਾਡੇ ਹਿੰਦੁਸਤਾਨ ਦੀ ਫੌਜ ਦੀ ਵਕਤ ਕੀ ਹੈ? ਸਾਨੂੰ ਪਿੱਛੇ ਪਾਕਿਸਤਾਨ ਫੌਜ ਦੀ ਵਕਤ ਹੈਗੀ ਹੈ? ਨਹੀਂ, ਉਹਨਾਂ ਦੀ ਵਕਤ ਹੈ। ਚਲੋ ਇੱਕ ਛੋਟਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂਗੇ। ਪੀਐਮ ਸਿਰਫ ਚਿਹਰਾ ਤਾਂ ਨਹੀਂ ਹੈਗਾ, ਫੌਜ ਹਾਥੀ ਨਹੀਂ ਰਹੇਗਾ ਪਾਕਿਸਤਾਨ? ਸਵਾਲ ਇਹ ਹੈਗਾ, ਬਹੁਤ ਬਿਹਤਰੀਨ, ਬਹੁਤ ਇਹ ਵੱਡਾ ਸਵਾਲ ਹੈਗਾ ਕਿ ਕਾਰਗਿਲ ਰੋਕ ਲੈਣਗੇ ਇਮਰਾਨ ਖਾਨ? ਕ੍ਰਿਕਟਰ ਇਮਰਾਨ ਖਾਨ ਨੇ ਭਾਰਤ ਨੂੰ ਵਰਲਡ ਕੱਪ ਦੇ ਮੈਚਾਂ ਵਿੱਚ ਨਹੀਂ ਹਰਾਇਆ, ਪਰ ਕ੍ਰਿਕਟ ਦੇ ਪਿੱਚ 'ਤੇ ਭਾਰਤ ਨੂੰ ਬਹੁਤ ਵਾਰੀ ਹਰਾਇਆ ਹੈਗਾ। ਵਰਲਡ ਕੱਪ ਪਾਕਿਸਤਾਨ ਨੂੰ ਪਹਿਲਾਂ ਜਿਤਾਉਣ ਵਾਲੇ ਇਮਰਾਨ ਖਾਨ ਹੈਗੇ ਹੈ, ਅਤੇ ਇਮਰਾਨ ਖਾਨ ਇੱਕ ਉਹੋ ਜਿਹਾ ਕ੍ਰਿਕਟਰ ਹੈਗਾ ਜਿਹੜੇ ਇਸ ਅਹੁਦੇ ਤੱਕ ਪਹੁੰਚੇ, ਉਹ ਪਹਿਲੇ ਕ੍ਰਿਕਟਰ ਹੈਗੇ ਆ। ਪਰ ਸਵਾਲ ਹੈਗਾ ਕ੍ਰਿਕਟਰ ਇਮਰਾਨ ਖਾਨ ਦੀ ਜ਼ਿੰਦਗੀ ਦਾ, ਕ੍ਰਿਕਟਰ ਇਮਰਾਨ ਖਾਨ ਦੇ ਕਿਰਦਾਰ ਦਾ, ਉਸ ਕਿਰਦਾਰ 'ਤੇ ਵੀ ਸਵਾਲ ਪੁੱਛੇ ਜਾਣ ਲਾਜ਼ਮੀ ਹੈਗੇ ਆ। ਤੁਸੀਂ ਸੁਰਿੰਦਰ ਸਿੰਘ ਬਾਈ ਜੀ ਹਰਾਂ ਤੋਂ ਪੁੱਛਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ, ਇਮਰਾਨ ਖਾਨ ਨੂੰ ਕਿਸ ਨਜ਼ਰੀ ਨਾਲ ਦੇਖਿਆ ਜਾਵੇ? ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਪਾਕਿਸਤਾਨ ਵਿੱਚ ਇਮਰਾਨ ਦੇ ਪੀਆਂ ਬਣਨ ਨਾਲ ਕਾਰਗਿਲ ਮੁੜ ਨਾ ਦੁਹਰਾਏ ਜਾਣ ਦੀ ਕੀ ਗਰੰਟੀ ਹੈ? ਸੁਰਿੰਦਰ ਸਿੰਘ ਬਾਈ ਜੀ ਸਾਡੇ ਨਾਲ ਹੈਗੇ ਆ। ਬਾਈ ਜੀ, ਤੁਸੀਂ ਕ੍ਰਿਕਟਰ ਦੇ ਤੌਰ 'ਤੇ ਇਮਰਾਨ ਖਾਨ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਇੱਕ ਸਵਾਲ ਹੈਗਾ, ਪਰ ਨਾਲ ਸਵਾਲ ਇਹ ਵੀ ਹੈਗਾ ਕਿ ਇਮਰਾਨ ਖਾਨ ਨੇ ਜਿਹੜੀ ਭਾਰਤੀ ਮੀਡੀਆ ਹੈਗੀ ਆ ਉਹਦੇ ਨਾਲ ਥੋੜ੍ਹੀ ਨਾਰਾਜ਼ਗੀ ਜਿਤਾਈ ਹੈਗੀ, ਮੈਂ ਤੁਹਾਨੂੰ ਇਹ ਵੀ ਅਪਡੇਟ ਕਰ ਦੇਵਾਂ। ਉਹਨਾਂ ਨੇ ਕਿਹਾ ਹੈ ਕਿ ਮੈਨੂੰ ਬਾਲੀਵੁੱਡ ਦੇ ਵਿਲਨ ਵਾਂਗੂ ਪੇਸ਼ ਕੀਤਾ ਭਾਰਤੀ ਮੀਡੀਆ ਨੇ। ਇਮਰਾਨ ਖਾਨ ਬਤੌਰ ਕ੍ਰਿਕਟਰ ਕਿਹੋ ਜਿਹੇ ਤੁਹਾਨੂੰ ਲੱਗਦੇ ਆ? ਪਹਿਲੀ ਗੱਲ ਤਾਂ ਸਭ ਤੋਂ ਵੱਡੀ ਗੱਲ, ਜਿਹੜੀ ਪਾਕਿਸਤਾਨ ਦੀ ਜਨਤਾ ਉਹਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਇੱਕ ਬਹੁਤ ਹੀ ਚੰਗੇ ਇਨਸਾਨ ਨੂੰ ਚੁਣਿਆ। ਜਿੱਥੇ ਕਿ ਟੈਰਿਸਟ ਖੜ੍ਹੇ ਸੀ ਉਹਨਾਂ ਨੂੰ ਨਹੀਂ ਚੁਣਿਆ, ਇਹਦਾ ਮਤਲਬ ਪਾਕਿਸਤਾਨ ਦੀ ਜਨਤਾ ਚਾਹੁੰਦੀ ਹੈ ਕਿ ਸਾਨੂੰ ਆਰਾਮ ਨਾਲ ਰਹਿਣ ਦਿਓ। ਹੁਣ ਗੱਲ ਰਹਿ ਗਈ ਇਮਰਾਨ ਖਾਨ ਦੀ। ਇਮਰਾਨ ਖਾਨ ਇੱਕ ਐਸਾ ਇਨਸਾਨ ਹੈ ਜਿਹਨ ਸ਼ਾਇਦ ਇੱਕ ਕੈਂਸਰ ਦਾ ਹੋਸਪਿਟਲ ਬਣਾਇਆ ਬਾਹਰ ਫਿਰ ਕੇ ਲੋਕਾਂ ਤੋਂ ਪੈਸੇ ਇਕੱਠੇ ਕਰਕੇ। ਮੇਰਾ ਖਿਆਲ ਕਿ ਕੁਰਸੀ 'ਤੇ ਬੈਠਣ ਤੋਂ ਬਾਅਦ, ਉਸ ਤੋਂ ਪਹਿਲਾਂ ਮੈਨੂੰ ਨਹੀਂ ਪਤਾ ਕੀ ਕਰਦਾ ਇਨਸਾਨ ਕੀ ਨਹੀਂ ਕਰਦਾ, ਸ਼ਾਇਦ ਉਸ ਕੁਰਸੀ 'ਤੇ ਬੈਠਣ ਤੋਂ ਬਾਅਦ ਉਹਨੂੰ ਇਹ ਮਹਿਸੂਸ ਹੋਏ ਕਿ ਅਗਰ ਮੈਨੂੰ ਪਾਕਿਸਤਾਨ ਦੀ ਜਨਤਾ ਨੇ ਇੱਥੇ ਖੜ੍ਹਾ ਕੀਤਾ ਹੈ। ਐਸ ਸਪੋਰਟਸਮੈਨ ਜਦੋਂ ਗਰਾਊਂਡ 'ਤੇ ਜਾਏਗਾ ਉਦੋਂ ਇਮਾਨਦਾਰੀ ਦਿਖਾਏਗਾ, ਜਦੋਂ ਰਾਜ ਕਰੇਗਾ ਉਦੋਂ ਇਮਾਨਦਾਰੀ ਦਿਖਾਏਗਾ। ਔਰ ਐਵੇਂ ਹੀ ਚਾਹੁੰਦੇ ਹਾਂ ਕਿ ਜਿੰਨੀ ਵੀ ਜਨਤਾ ਨੇ ਉਹਨੂੰ ਸਪੋਰਟ ਕੀਤੀ ਹੈ ਉਹ ਸ਼ਾਂਤੀ ਵਾਸਤੇ ਕੀਤੀ ਹੈ। ਅਗਰ ਉਹ ਟੈਰਰਿਜ਼ਮ ਨੂੰ ਸਪੋਰਟ ਕਰਦੇ ਤਾਂ ਸ਼ਾਇਦ ਟੈਰਰਿਜ਼ਮ ਦਾ ਇੱਕ ਬੰਦਾ ਵੀ ਨਹੀਂ ਜਿੱਤਿਆ ਉਹਨਾਂ ਦਾ। ਨਹੀਂ, ਸੁਰਿੰਦਰ ਸਿੰਘ ਬਾਈ ਜੀ, ਮੇਰਾ ਸਵਾਲ ਇਸ ਕਰਕੇ ਸੀਗਾ ਕਿਉਂਕਿ ਇਮਰਾਨ ਖਾਨ ਦੇ ਬਾਰੇ ਕਿਹਾ ਜਾਂਦਾ ਕਿ ਬਹੁਤ ਰੰਗੀਨ ਮਿਜ਼ਾਜ ਆਦਮੀ ਹੈ। ਇਮਰਾਨ ਖਾਨ ਜੇ ਗਰਾਊਂਡ ਵਿੱਚ ਖੇਡਦਾ, ਇਮਰਾਨ ਖਾਨ 'ਤੇ ਕੋਈ ਸ਼ੱਕ ਨਹੀਂ ਕਰ ਸਕਦਾ। ਇਮਰਾਨ ਖਾਨ ਦੇ ਵਿੱਚ ਜੋ ਹੁਨਰ ਹੈਗਾ, ਜਦੋਂ ਉਹਨਾਂ ਨੂੰ ਪਾਕਿਸਤਾਨ ਦੀ ਹਕੂਮਤ ਵਾਪਸ ਬੁਲਾਉਂਦੀ ਹੈ ਕੀ ਹੈ ਅਤੇ ਵਾਪਸ ਆ ਕੇ ਗਰਾਊਂਡ 'ਤੇ ਖੇਡੋ, 1992 ਵਿੱਚ ਪਾਕਿਸਤਾਨ ਨੂੰ ਵਰਲਡ ਕੱਪ ਜਿਤਾ ਰਹੇ ਆ ਉਹ ਇਮਰਾਨ ਖਾਨ, ਕੈਂਸਰ ਦਾ ਹੋਸਪਿਟਲ ਜਿਹੜੇ ਤੁਸੀਂ ਗੱਲ ਕੀਤੀ ਹੈ ਕੀ ਹੈ, ਉਹ ਸਾਰੇ ਚੰਗੇ ਕੰਮ ਇਮਰਾਨ ਖਾਨ ਦੇ ਅਸੀਂ ਯਾਦ ਕਰਦੇ ਹੈਗੇ। ਇਮਰਾਨ ਖਾਨ ਦੀ ਰੰਗੀਨ ਮਜ਼ਾਜੀ ਤੇ ਇਮਰਾਨ ਖਾਨ ਤੇ ਜਿਹੜੇ ਇਲਜ਼ਾਮ ਲੱਗ ਕੇ ਹੈਗੇ ਆ, ਉਸ ਦੇ ਵਿਚਾਲੇ ਉਹ ਸਰਕਾਰ ਕਿਵੇਂ ਚਲਾਉਣਗੇ ਜੇ ਇਮਰਾਨ ਖਾਨ ਪ੍ਰਧਾਨ ਮੰਤਰੀ ਬਣਦੇ? ਇਲਜ਼ਾਮ ਸ਼ਾਇਦ ਲੱਗਦੇ ਰਹੇ ਨੇ, ਪਰ ਮੇਰਾ ਖਿਆਲ ਹੈ ਕਿ ਸ਼ਾਇਦ ਕੁਰਸੀ ਤੋਂ ਇੱਕ ਮੁਲਕ ਦਾ ਪ੍ਰਾਈਮ ਮਿਨਿਸਟਰ ਬਣਨਾ
उस वेले शायद परे इन्हां गल्लां तों परे होएगा, जनता दे विच आएगा, क्योंकि एक बंदा स्पोर्ट्समैन ही चाहुंदा कि मैं किसे नाल ना लड़ा, और ओनू सारी जनता ने इसे करके ओनू सपोर्ट कीता। तुहानूं लगदा कि इमरान खान इस कुर्सी ते बैठ के ਆਪਦੀਆਂ ਸਾਰੀਆਂ ਪੁਰਾਣੀਆਂ ਚੀਜ਼ਾਂ ਭੁੱਲ ਕੇ ਇੱਕ ਨਵੀਂ ਇਨਿੰਗ ਸ਼ੁਰੂ ਕਰਨੀ ਚਾਹੀਦੀ ਹੈ? ਬਿਲਕੁਲ ਨਵੀਂ ਇਨਿੰਗ ਸ਼ੁਰੂ ਕਰਨੀ ਚਾਹੀਦੀ ਹੈ। ਜੇ ਅਗਰ ਸਾਰੇ ਮੁਲਕ ਦੇ ਕ੍ਰਿਕਟਰ ਇਹ ਸੋਚਦੇ ਆ ਕਿ ਇੱਕ ਕ੍ਰਿਕਟਰ ਚੰਗਾ ਆਪਣਾ ਕ੍ਰਿਕਟਰ ਦਿਖਾਉਣਾ, ਕ੍ਰਿਕਟਰ ਤੋਂ ਕ੍ਰਿਕਟਰ ਬਣਿਆ ਅਸੀਂ ਸਮਝਦੇ ਆਪਣਾ ਕ੍ਰਿਕਟਰ ਦਿਖਾਉਣਾ ਚਾਹੀਦਾ। ਸਵਾਲ ਇਹ ਹੈਗਾ ਕਿ ਹਮੇਸ਼ਾ ਕ੍ਰਿਕਟ ਦੀ ਪਿੱਚ ਤੇ ਭਾਰਤ ਪਾਕਿਸਤਾਨ ਦੀ ਸਿਆਸਤ ਦਾ ਮੈਚ ਖੇਡਿਆ ਜਾਂਦਾ ਰਿਹਾ ਹੈ, ਇੱਕ ਸੌਫਟ ਪਿੱਚ ਅਸੀਂ ਕਹਿ ਸਕਦੇ ਹੈਗੇ ਆ, ਤਾਂ ਕ੍ਰਿਕਟ ਦੀ ਪਿੱਚ ਜਾਂ ਸਪੋਰਟਸਮੈਨ ਸਪਿਰਿਟ ਤੇ ਜਾਂ ਸੱਭਿਆਚਾਰਕ ਆਦਾਨ ਪ੍ਰਦਾਨ ਦੇ ਨਾਲ ਸ਼ਾਇਦ ਇਹ ਮਸਲੇ ਸੁਲਝਣ ਵਾਲੇ ਲੱਗਦੇ ਨਹੀਂ ਪਏ ਹੈਗੇ। ਇੱਕ ਸੁਨੇਹਾ ਜ਼ਰੂਰ ਦਿੱਤਾ ਜਾਂਦਾ ਰਿਹਾ ਹਰ ਵਾਰ ਕ੍ਰਿਕਟ ਦੀ ਪਿੱਚ ਤੇ ਖੜਾ ਇਮਰਾਨ ਖਾਨ ਹੁਣ ਜੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬੈਠਾ ਉਹੋ ਜਿਹੇ ਫੈਸਲੇ ਲੈ ਸਕਦਾ ਜੋ ਕ੍ਰਿਕਟਰ ਹੋਣ ਦੇ ਨਾਤੇ ਲਿੱਤੇ ਸੀ ਉਹਨਾਂ ਨੇ? ਦੇਖੋ ਆਪਾਂ ਇੱਕ ਨਾ ਪਾਕਿਸਤਾਨ 'ਤੇ ਝਾਤੀ ਮਾਰ ਲਈ ਹੈ ਵੀ ਪਾਕਿਸਤਾਨ ਕਿੱਥੇ ਲੋਕੇਟਡ ਆ, ਉਹਦਾ ਰੋਲ ਹੁਣ ਤੱਕ ਕੀ ਰਿਹਾ, ਅੱਗੇ ਨੂੰ ਕੀ ਰਹੇਗਾ, ਅਸੀਂ ਕੁਛ ਅੰਦਾਜ਼ਾ ਲਗਾ ਸਕਦੇ ਹਾਂ। ਪਹਿਲੀ ਤਾਂ ਗੱਲ ਆ ਵੀ ਹਿੰਦੁਸਤਾਨ ਨਾਲ ਤਿੰਨ ਚਾਰ ਜੰਗਾਂ ਹੋ ਲਈਆਂ, ਛੋਟੀਆਂ ਵੱਡੀਆਂ ਬਹੁਤ ਹੋ ਲਈਆਂ, ਸਾਡੀਆਂ ਗਲਤੀਆਂ ਉਹਨਾਂ ਦੀਆਂ ਗਲਤੀਆਂ ਜੋ ਮਰਜ਼ੀ ਉਹਨੂੰ ਕਹਿ ਲਓ। ਦੂਜੀ ਗੱਲ ਮੁੱਖ ਹੈਗੀ ਆ ਵੀ ਅਫਗਾਨਿਸਤਾਨ ਦੇ ਵਿੱਚ ਅਮਰੀਕਾ ਫਸਿਆ ਹੋਇਆ, ਅਮਰੀਕਾ ਨੂੰ ਉਹਦੀ ਮਦਦ ਚਾਹੀਦੀ ਪਾਕਿਸਤਾਨ ਨੂੰ ਅਫਗਾਨਿਸਤਾਨ 'ਚ ਅਮਨ ਟਿਕਟਕਾ ਲਿਆਉਣ ਲਈ। ਚੀਨ ਦਾ ਇਸ ਵੇਲੇ ਜਿਹੜਾ ਰਿਸ਼ਤਾ ਹੈ ਉਹ ਪਾਕਿਸਤਾਨ ਨਾਲ ਇੰਨਾ ਗੂੜਾ ਹੋ ਗਿਆ ਕਿ ਕਿਸੇ ਹੋਰ ਮੁਲਕ ਦਾ ਇੰਨਾ ਰਿਸ਼ਤਾ ਨਹੀਂ ਹੈਗਾ, ਔਰ ਚਾਈਨਾ ਇਹਦੇ ਵਿੱਚ ਇੱਕ ਰੋਲ ਅਦਾ ਕਰੇਗਾ। ਜੇ ਚੀਨ ਚਾਹੇਗਾ ਕਿ ਪਾਕਿਸਤਾਨ ਨੂੰ ਥੋੜ੍ਹਾ ਸਮਝਾਇਆ ਜਾਏ ਔਰ ਹਿੰਦੁਸਤਾਨ ਨਾਲ ਰਿਸ਼ਤਾ ਠੀਕ ਬਣਾਇਆ ਜਾਏ, ਇੱਕ ਅਸੀਂ ਪਾਕਿਸਤਾਨ ਇੰਡੀਆ ਚੀਨ ਦੇ ਨਾਲ ਰਿਸ਼ਤੇ ਨੂੰ ਕਿਵੇਂ ਯੂਜ਼ ਕਰ ਸਕਦਾ? ਮੈਂ ਥੋੜ੍ਹਾ ਜਿਹਾ ਤੁਹਾਨੂੰ ਅਪਡੇਟ ਕਰ ਦੇਵਾਂ। ਹਾਂਜੀ ਹਾਂ, ਇਮਰਾਨ ਖਾਨ ਨੇ ਅਫਗਾਨਿਸਤਾਨ ਦੀ ਤਾਰੀਫ ਕੀਤੀ ਹੈ ਜੀ। ਇਮਰਾਨ ਖਾਨ ਨੇ ਕਿਹਾ ਅਫਗਾਨਿਸਤਾਨ 'ਚ ਅਮਨ ਹੋਵੇਗਾ ਤਾਂ ਪਾਕਿਸਤਾਨ 'ਚ ਵੀ ਅਮਨ ਹੋਵੇਗਾ, ਚੀਨ ਨਾਲ ਰਿਲੇਸ਼ਨ ਮਜ਼ਬੂਤ ਕੀਤੇ ਜਾਣੇ ਚਾਹੀਦੇ ਆ, ਇਮਰਾਨ ਖਾਨ ਇਹ ਵੀ ਕਹਿੰਦੇ ਆ, ਅਤੇ ਉਹ ਇਹ ਵੀ ਕਹਿੰਦੇ ਕਿ ਭਾਰਤ ਪਾਕਿਸਤਾਨ ਵਪਾਰ ਵਧਾਵਾਂਗੇ ਅਤੇ ਕਸ਼ਮੀਰ ਦੇ ਮੁੱਦੇ 'ਤੇ ਟੇਬਲ 'ਤੇ ਬੈਠ ਕੇ ਗੱਲ ਹੋਵੇ। ਠੀਕ ਹੈ, ਹੁਣ ਤੁਸੀਂ ਆਪਣੀ ਗੱਲ ਪੂਰੀ ਕਰੋ। ਪਖਤੂਨ ਏਰੀਆ ਜਿੱਥੋਂ ਉਹ ਬਿਲੋਂਗ ਕਰਦਾ ਹੈ ਸਾਰਾ ਏਰੀਆ 'ਚੋਂ, ਠੀਕ ਹੈ, ਉਹ ਬਿਲਕੁਲ ਅਫਗਾਨਿਸਤਾਨ ਦੇ ਨਾਲ ਲੱਗਦਾ ਹੈ। ਉੱਥੇ ਵਾਇਲੈਂਸ ਦਾ ਅਸਰ ਬਹੁਤ ਭੈੜਾ ਪਿਆ, ਲੋਕ ਉੱਜੜੇ ਪਏ ਆ, ਕੈਂਪਾਂ 'ਚ ਰਹਿ ਰਹੇ ਨੇ, ਉਹ ਇਹ ਜਾਣਦਾ ਸਾਰੀ ਗੱਲ ਨੂੰ, ਪਰ ਉਹਦੇ 'ਚ ਹੋਏਗਾ ਹੈ ਕਿ ਅਸੀਂ ਕਿਹੜੀਆਂ ਤਾਕਤਾਂ ਨੂੰ ਯੂਜ਼ ਕਰਕੇ ਪਾਕਿਸਤਾਨ 'ਤੇ ਪ੍ਰੈਸ਼ਰ, ਡਿਪਲੋਮੈਟਿਕ ਪ੍ਰੈਸ਼ਰ ਬਿਲਡਅਪ ਕਰ ਸਕਦੇ ਹਾਂ ਕਿ ਉਹ ਸਾਡੇ ਨਾਲ ਅਮਨ ਅਮਾਨ ਦੀ ਗੱਲ ਕਰੇ, ਕਸ਼ਮੀਰ ਦੇ ਮਸਲੇ ਨੂੰ ਹੱਲ ਕਰਨ ਦੀ ਗੱਲ ਕਰੇ। ਠੀਕ ਹੈ, ਇੱਕ ਦੂਜਾ ਮਸਲਾ ਇਹ ਆ ਵੀ ਜਿਹੜੀ ਅਮਰੀਕਾ ਦੀ ਡਿਫੈਂਸ ਇੰਡਸਟਰੀ ਆ ਉਹ ਚਾਹੇਗੀ ਕਿ ਹਿੰਦੁਸਤਾਨ ਪਾਕਿਸਤਾਨ 'ਚ ਅਮਨ ਹੋ ਜਾਵੇ ਔਰ ਸਾਡੇ ਹਥਿਆਰ ਵਿਕਣੇ ਘੱਟ ਜਾਣ, ਇਹ ਬਹੁਤ ਅਹਿਮ ਸਵਾਲ ਹੈ ਕਿਉਂਕਿ ਉਹ ਬਹੁਤ ਵੱਡਾ ਇੱਕ ਫੈਕਟਰ ਆ ਇਸ ਮੁਲਕ ਦੇ ਵਿੱਚ, ਇਸ ਖਿੱਤੇ ਦੇ ਵਿੱਚ ਜਿਹੜਾ ਸਾਊਥ ਏਸ਼ੀਆ ਦਾ ਖਿੱਤਾ ਹੈ, ਇਸ ਖਿੱਤੇ ਦੇ ਵਿੱਚ ਅੱਗ ਲਾਉਣ ਨੂੰ ਉਭਾਰਨ ਨੂੰ ਉਹ ਬਹੁਤ ਵੱਡਾ ਇੱਕ ਰੋਲ ਅਦਾ ਕਰ ਰਹੇ ਆ। ਹੁਣ ਸਵਾਲ ਆ ਵੀ ਅਸੀਂ ਉਹਨਾਂ ਤੋਂ ਉੱਠ ਕੇ ਚੀਨ ਨਾਲ, ਰੂਸ ਨਾਲ, ਜਾਂ ਈਵਨ ਇਰਾਨ, ਵਾਂਸ ਇਰਾਨ ਬੈਠਾ, ਠੀਕ ਹੈ, ਫਿਰ ਸਾਊਦੀ ਅਰੇਬੀਆ ਤੱਕ ਬਹੁਤ ਵੱਡਾ ਰੋਲ ਹੋਣਾ, ਕਿਉਂਕਿ ਸਾਊਦੀ ਅਰੇਬੀਆ ਨੇ ਅੱਗੇ ਉਮਰ ਕੈਦ ਹੋਈ ਸੀਗੀ ਨਵਾਜ਼ ਸ਼ਰੀਫ ਨੂੰ ਤਾਂ ਉਹ ਤੋਂ ਬਚਾਇਆ ਸੀਗਾ, ਹੁਣ ਉਹਨਾਂ ਨੂੰ ਜੇਲ੍ਹ 'ਚੋਂ ਕੱਢਦੇ ਆ, ਕਿਵੇਂ ਕੱਢਦੇ ਆ, ਇਮਰਾਨ ਉੱਤੇ ਕਿੱਥੇ ਸਮਝੌਤਾ ਕਰਦਾ, ਇਹ ਸਾਰੀਆਂ ਗੱਲਾਂ ਇਕੱਠੀਆਂ ਹੋ ਜਾਣੀਆਂ ਨੇ। ਠੀਕ ਹੈ, ਇਕੱਠੀਆਂ ਹੋ ਜਾਣੀਆਂ। ਸਰਦਾਰ ਸਾਹਿਬ ਤੁਸੀਂ ਬਹੁਤ ਮਹੱਤਵਪੂਰਨ ਗੱਲ ਲੱਗੀ, ਇੱਕ ਸਵਾਲ ਦਾ ਮੇਰਾ ਜਵਾਬ ਦੇ ਦਿਓ ਤੁਸੀਂ। ਇਮਰਾਨ ਖਾਨ ਆਪਦੇ ਫੈਸਲਿਆਂ ਲਈ ਜਾਣੇ ਜਾਂਦੇ ਰਹੇ ਆ, ਜਦੋਂ ਵੀ ਉਹਨਾਂ ਨੇ, ਚਾਹੇ ਉਹ ਕ੍ਰਿਕਟ ਦੀ ਪੇਜ 'ਤੇ ਹੋਣ, ਚਾਹੇ ਉਹ ਆਮ ਜ਼ਿੰਦਗੀ ਦੇ ਵਿੱਚ ਹੋਣ, ਚਾਹੇ ਉਹਨਾਂ ਦੇ ਨਿੱਜੀ ਜ਼ਿੰਦਗੀ ਦੇ ਮਾਮਲੇ ਹੋਣ, ਚਾਹੇ ਤਿੰਨ ਵਿਆਹ ਕਰਾਉਣੇ ਹੋਣ, ਉਹ ਆਪਦੇ ਫੈਸਲਿਆਂ ਲਈ ਜਾਣੇ ਜਾਂਦੇ। ਇਮਰਾਨ ਖਾਨ ਕੀ ਉਹਨਾਂ ਉਹੋ ਜਿਹਾ ਕਿਰਦਾਰ ਆ ਜਿਹੜਾ ਫੈਸਲਿਆਂ ਵਾਲਾ ਉਹ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਵਜੋਂ ਨਿਭਾ ਸਕਣਗੇ? ਮੇਰਾ ਸਵਾਲ ਇਹ। ਦੇਖੋ, ਉਮੀਦ ਕਰਨੀ ਚਾਹੀਦੀ ਹੈ ਕਿ ਇਮਰਾਨ ਖਾਨ ਇੱਕ ਚੰਗਾ ਪ੍ਰਧਾਨ ਮੰਤਰੀ ਸਾਬਤ ਹੋਵੇ, ਉਹਦੇ ਲਈ ਬਹੁਤ ਜ਼ਰੂਰੀ ਹੋਊ ਕਿ ਪਾਕਿਸਤਾਨ ਦੀ ਅੰਦਰਲੀ ਆਰਥਿਕ ਹਾਲਾਤ ਨੂੰ ਠੀਕ ਕਰੇ। ਅਫਗਾਨਿਸਤਾਨ, ਇੰਡੀਆ, ਇਰਾਨ ਬੜਾ ਭੜਾ ਫਸਿਆ ਹੋਇਆ ਸਾਰਾ ਰੀਜਨ, ਇਸ ਰੀਜਨ ਦੀ ਜਿਹੜੀ ਪੋਲੀਟਿਕਸ ਹੈ ਨਾ ਉਹ ਬੜੀ ਉਲਝੀ ਹੋਈ ਹੈ, ਉਹਦੇ 'ਚ ਬਹੁਤ ਸਾਰੇ ਮੁਲਕਾਂ ਦੇ ਬਹੁਤ ਰੋਲ ਨੇ, ਸਾਡੇ ਵੀ ਰੋਲ ਨੇ, ਦੂਜਿਆਂ ਦੇ ਵੀ ਰੋਲ ਨੇ, ਉਹਨਾਂ ਨੂੰ ਕਿੱਦਾਂ ਨਿਭਾਉਂਦਾ। ਹੁਣ ਇਸ ਵੇਲੇ ਜਿਹੜੀ ਅੱਜ ਸਟੇਟਮੈਂਟ ਦਿੱਤੀ ਉਹਨੇ, ਇਹ ਸਟੇਟਮੈਂਟ ਦੱਸਦੀ ਹੈ ਕਿ ਕਿਤੇ ਉਹ ਪੋਜ਼ਿਟਿਵ ਸਿਗਨਲ ਦੇਣਾ ਚਾਹੁੰਦਾ ਹੈ। ਪੋਜ਼ਿਟਿਵ ਸਿਗਨਲ ਇਸ ਤੋਂ ਪਹਿਲਾਂ ਵੀ ਪਾਕਿਸਤਾਨ ਵੱਲੋਂ ਆਏ ਆ, ਪਾਕਿਸਤਾਨ ਦੇ ਚਾਹੇ ਕੋਈ ਪ੍ਰਧਾਨ ਮੰਤਰੀ ਹੋਣ, ਚਾਹੇ ਕੋਈ ਵੀ ਸ਼ਖਸ ਹੋਵੇ, ਹਰ ਪਾਕਿਸਤਾਨ ਦੀ ਆਵਾਮ ਵਿੱਚ ਆਉਂਦੀ ਹੈ ਹਿੰਦੁਸਤਾਨ ਨਾਲ ਰਿਸ਼ਤੇ ਮਜ਼ਬੂਤ ਹੋਣ। ਜਿਹੜਾ ਇਮਰਾਨ ਖਾਨ ਸੰਕੇਤ ਦੇ ਰਿਹਾ ਹੁਣ, ਚੋਣ ਰੈਲੀਆਂ ਨੂੰ ਛੱਡ ਕੇ ਹੁਣ ਸੰਕੇਤ ਦੇ ਰਿਹਾ, ਇਸ 'ਤੇ ਵਿਸ਼ਵਾਸ ਕੀਤਾ ਜਾਵੇ? ਦੇਖੋ ਜੀ, ਮੇਰਾ ਮਾਹੌਲ ਤਾਂ ਜੋ ਮੈਂ ਸੋਚਦਾ ਔਰ ਜਿਹੜਾ ਕਿ ਮੈਂ ਓਵਰਆਲ ਇਹ ਮੇਰਾ ਨਜ਼ਰੀਆ ਚੱਲ ਰਿਹਾ, ਪਾਕਿਸਤਾਨ ਨੂੰ ਇੱਕ ਚੀਜ਼ ਬੜੀ ਕਲੀਅਰ ਹੈ ਕਿ ਹਿੰਦੁਸਤਾਨ ਨਾਲ ਜਦ ਵੀ ਉਹਨੇ ਝੜਪ ਕੀਤੀ ਮਾਰ ਖਾਧੀ ਹੈ, ਉਹ ਅੱਛਾ ਉਹ ਉਹਨਾਂ ਦੀ ਫੌਜ ਵੀ ਜਾਣਦੀ ਹੈ। ਨਾ ਕੁਐਸਚਨ ਹੈ ਕਿ ਅਗਰ ਉਹਨਾਂ ਦੀ ਫੌਜ ਦੇ ਉਹ ਉਹਨਾਂ ਦੇ ਫੌਜ ਦੇ ਇਨਫਲੂਐਂਸ ਦੇ ਥੱਲੇ ਰਹੇਗਾ ਤਾਂ ਨਤੀਜਾ ਹੈ, ਖੈਰ ਉਹ ਕਾਰਗਿਲ ਜਿਹਾ ਕਹਾਣੀ ਤਾਂ ਨਹੀਂ ਕਰਨਗੇ, ਕਿਉਂਕਿ ਕਾਰਗਿਲ ਵਿੱਚ ਨਵਾਜ਼ ਸ਼ਰੀਫ ਨੂੰ ਬੜੀ ਬੁਰੀ ਤਰ੍ਹਾਂ ਸ਼ਿਕਸ਼ਤ ਮਿਲੀ, ਉਹਨੂੰ ਜਾ ਕੇ ਅਮਰੀਕਾ ਦੇ ਹੱਥ ਪੈਰ ਜੋੜਨੇ ਪਏ
कि किसी तरीके नाल इंडियन आर्मी नूं तुसीं सानूं उत्थों इत्थों बाहर कढ़ाओ है और सो दैट असी के और इन्हां दे काफ़ी जामी मसले का नुकसान होया। नवाज शरीफ नूं छड़ के हुण इमरान खान दे आण नाल मैनूं एक चीज़ बड़ी क्लीयर है कि वो जरूर कोशिश करेगा हिंदुस्तान रिश्ते बढ़ाने लई। मैं तुहानू कुछ नवाज इहो जिहा की सीगा वी नवाज तो तुहानू इमरान खान चंगा लगदा? नहीं, नवाज शरीफ जिहड़ा सी ना वो वीक आदमी सी, जद कि वो कमजोर सी, बेशक सियासत दे लिहाज ते बड़ा पॉपुलर बंदा सी बट अदरवाइज वो बेसिकली कमजोर आदमी सी। ਉਹਨੂੰ ਤਿੰਨ ਵਾਰੀ ਪ੍ਰਾਈਮ ਮਿਨਿਸਟਰ ਬਣਿਆ, ਤਿੰਨੋਂ ਵਾਰੀ ਉਹਨੂੰ ਥੱਲੇ ਉਤਾਰਿਆ ਗਿਆ। ਜਿਸ ਟਾਈਮ ਮੁਸ਼ਰਫ ਨੇ ਉਹਨੂੰ ਥੱਲੇ ਉਤਾਰਿਆ, ਮੁਸ਼ਰਫ ਹਵਾ ਵਿੱਚ ਹੀ ਸੀ ਤਾਂ ਉਹਨੇ ਨਵਾਜ਼ ਸ਼ਰੀਫ ਨੂੰ ਚੁੱਕਿਆ ਬਾਹਰ ਮਾਰਿਆ। ਦੂਜੀ ਤਰਫ ਤੁਸੀਂ ਇਮਰਾਨ ਖਾਨ ਦੀ ਤਰਫ ਦੇਖੋ, ਇਮਰਾਨ ਖਾਨ ਦਾ ਮੇਨ ਇੰਟਰਸਟ ਹੋਏਗਾ ਕਿ ਇਹ ਪਿੱਛੇ ਜੋ ਕੁਝ ਹੋਇਆ ਉਹਨੂੰ ਇੱਕ ਪਾਸੇ ਕਰੀਏ, ਅਸੀਂ ਅੱਗੇ ਵਧੀਏ। ਮੈਂ ਇੱਕ ਚੀਜ਼, ਮੇਰਾ ਨਜ਼ਰੀਆ ਥੋੜ੍ਹਾ ਜਿਹਾ ਕੁਝ ਹੋਰ ਅਲੱਗ ਹੈ। ਜੇ ਅਗਰ ਬਰਲਿਨ ਵਾਲ ਥੱਲੇ ਡਿੱਗ ਸਕਦੀ ਹੈ ਤਾਂ ਜਰਮਨੀ ਇੱਕ ਹੋ ਸਕਦਾ ਹੈ। ਜੇ ਨੌਰਥ ਐਂਡ ਸਾਊਥ ਕੋਰੀਆ ਇਕੱਠਾ ਹੋ ਸਕਦਾ, ਪਾਕਿਸਤਾਨ ਅਤੇ ਇੰਡੀਆ ਇਕੱਠਾ ਕਿਉਂ ਨਹੀਂ ਹੋ ਸਕਦਾ? ਤੁਸੀਂ ਉਹਨੂੰ ਛੱਡੋ, ਯੂਰਪ ਦੇਖੋ, ਯੂਰਪ ਦੇ ਉਹਨਾਂ ਬੈਰੀਅਰ ਹਟਾ ਦਿੱਤੇ। ਟੇਬਲ ਕਦੀ ਵੀ ਹੱਲ ਨਹੀਂ ਕਰ ਸਕਦੇ ਕਿਉਂਕਿ ਇਤਨੀ ਦੁਨੀਆ ਮਾਰੀ ਗਈ ਹੈ, ਇਤਨਾ ਖੂਨ ਖਰਾਬਾ ਹੋਇਆ ਹੈ। ਔਰ ਨਾਲੇ ਪਾਕਿਸਤਾਨ ਦਾ ਇਹ ਇੱਕ ਹੋਰ ਕਹਾਣੀ ਹੈ, ਪਾਕਿਸਤਾਨ ਤੁਹਾਡੇ ਡਾਇਰੈਕਟ ਕਨਫਰੰਟੇਸ਼ਨ 'ਚ ਨਹੀਂ ਆਉਣਾ ਚਾਹੁੰਦਾ। ਉਹ ਜਿਹੜਾ ਉਹ ਇਸਤੇਮਾਲ ਕਰ ਰਿਹਾ, ਟੈਰਿਸਟ ਕਰ ਰਿਹਾ, ਬੰਦੇ ਭੇਜ ਰਿਹਾ, ਟੈਰਿਸਟ ਕਿਸੇ ਜਗ੍ਹਾ 'ਤੇ ਵੀ ਅਟੈਕ ਕਰ ਸਕਦਾ ਕਿਉਂਕਿ ਇੱਕ ਟੈਰਿਸਟ ਦਾ ਕੋਈ ਉਹਦੀ ਆਈਡੈਂਟੀ ਨਹੀਂ ਹੈ। ਫੌਜ ਲੜਦੀ ਹੈ, ਫੌਜ ਦੀ ਆਈਡੈਂਟੀ ਹੈ, ਲੇਕਿਨ ਟੈਰਰਿਜ਼ਮ ਦੀ ਕੋਈ ਆਈਡੈਂਟੀ ਨਹੀਂ ਹੈ। ਉਹ ਜਾ ਕੇ ਉਹ ਇੱਕ ਟੈਰਿਸਟ ਨਿਕਲਦਾ, ਉੱਥੇ ਹੀ ਉਹ ਜਾ ਕੇ ਉਸੇ। ਤੁਹਾਨੂੰ ਲੱਗਦਾ ਇਮਰਾਨ ਖਾਨ ਟੈਰਿਜ਼ਮ 'ਤੇ ਕੰਟਰੋਲ ਕਰ ਲਓ? ਉਹਦੇ ਕੋਲ ਟੈਰਰਿਜ਼ਮ ਦੇ ਉੱਤੇ ਕੰਟਰੋਲ, ਦੇਖੋ ਉਹਨੂੰ ਕੰਟਰੋਲ ਕਰਨੀ ਪੈਣੀ ਹੈ ਆਪਣੀ ਆਰਮੀ ਨਾਲ। ਜੇ ਉਹਨੇ ਹਿੰਦੁਸਤਾਨ ਦੇ ਨਾਲ ਰਿਸ਼ਤਾ ਇੰਪਰੂਵ ਕਰਨਾ ਜਿਹੜਾ ਕਿ ਉਹਨੇ ਕਿਹਾ, ਤਾਂ ਇੱਕ ਹੈ ਕਿ ਉਹਨੂੰ ਟੈਰਰਿਜ਼ਮ ਵੀ ਘਟਾਉਣਾ ਪਏਗਾ, ਤਦੀ ਹਿੰਦੁਸਤਾਨ ਨਾਲ ਰਿਸ਼ਤੇ ਇੰਪਰੂਵ ਹੋ ਸਕਦੇ ਨੇ। ਜੇ ਅਗਰ ਟੈਰਰਿਜ਼ਮ ਨਹੀਂ ਹਟਾਏਗਾ, ਦਹਿਸ਼ਤਗਰਦੀ ਦਾ ਖਾਤਮਾ ਹੋਵੇਗਾ ਤਾਂ ਹੀ ਰਿਸ਼ਤੇ ਸੁਧਰ ਸਕਦੇ ਹੈ। ਕਿ ਇਮਰਾਨ ਖਾਨ ਥੱਲੇ ਕੀ ਕਰਨਗੇ ਸਵਾਲ ਹੈ। ਮੈਂ ਬ੍ਰੇਕ ਤੋਂ ਵਾਪਸ ਆ ਰਿਹਾ ਠੁਕਰਾ ਸਾਹਿਬ ਤੁਹਾਡੇ ਕੋਲੇ ਕਿ ਕਾਰਗਿਲ ਰੋਕ ਲੈਣਗੇ ਇਮਰਾਨ ਖਾਨ? ਇਮਰਾਨ ਖਾਨ ਆਪਣੇ ਫੈਸਲਿਆਂ ਲਈ ਜਾਣੇ ਜਾਂਦੇ ਆ। ਇਮਰਾਨ ਖਾਨ 62 ਸਾਲ ਦੀ ਉਮਰ ਦੇ ਵਿੱਚ ਇਹੋ ਜਿਹੇ ਫੈਸਲੇ ਲੈਣ ਦੇ ਸਮਰੱਥ ਹੋ ਗਏ ਆ ਕਿ ਇਮਰਾਨ ਖਾਨ ਦੇ ਕਿਰਦਾਰ 'ਤੇ ਜਾਂ ਇਮਰਾਨ ਖਾਨ ਦੇ ਕੰਮ ਕਰਨ ਦੇ ਤਰੀਕੇ 'ਤੇ ਸਵਾਲ ਨਹੀਂ ਚੁੱਕੇ ਜਾ ਸਕਦੇ। ਇਸ ਪੈਨਲ ਦੇ ਵਿੱਚ ਇਹ ਚਰਚਾ ਹੋ ਰਹੀ ਹੈ, ਪਰ ਸਵਾਲ ਇਹ ਹੈਗਾ ਕਿ ਜਦੋਂ ਉਹ ਗੁਆਂਢੀ ਮੁਲਕਾਂ ਨਾਲ ਰਿਸ਼ਤਿਆਂ ਦੀ ਗੱਲ ਕਰਦੇ ਹੈਗੇ ਤਾਂ ਸਾਰੇ ਮੁਲਕਾਂ ਨੂੰ ਨਾਲ ਲੈ ਕੇ ਚੱਲਣਾ ਇਮਰਾਨ ਖਾਨ ਲਈ ਕਿੱਡੀ ਵੱਡੀ ਚੁਣੌਤੀ ਹੋਵੇਗੀ? ਸਵਾਲ ਇਹ ਹੈਗਾ, ਬ੍ਰੇਕ ਤੋਂ ਵਾਪਸ ਆ ਕੇ ਪੁੱਛਾਂਗਾ ਜ਼ਰੂਰ। ਪਾਕਿਸਤਾਨ ਵਿੱਚ ਇਮਰਾਨ ਦੇ ਪੀਆਂ ਬੰਨਾ ਕਾਰਗਿਲ ਮੁੜ ਨਾ ਦੁਹਰਾਏ ਜਾਣ ਦੀ ਕੀ ਗਰੰਟੀ ਹੈਗੀ ਹੈ? ਮਾਲਵਿੰਦ ਸਿੰਘ ਕੰਗ, ਸਵਾਲ ਇਹ ਹੈਗਾ ਕਿ ਭਾਰਤੀ ਜਨਤਾ ਪਾਰਟੀ ਜਾਂ ਭਾਰਤ ਦੀ ਸਰਕਾਰ ਨਵਾਜ਼ ਸ਼ਰੀਫ ਨੂੰ ਮਿਲਣ ਜਾ ਸਕਦੀ ਹੈ ਬਿਨਾਂ ਦੱਸੇ? ਇਮਰਾਨ ਖਾਨ ਨੂੰ ਮਿਲਣ ਜਾਏਗੀ? ਦੇਖੋ, ਭਾਰਤ ਦੀ ਸਰਕਾਰ ਦਾ ਜਿੱਥੋਂ ਤੱਕ ਸਵਾਲ ਹੈ ਔਰ ਮੋਦੀ ਸਾਹਿਬ ਦਾ, ਉਹਨਾਂ ਨੇ ਕੋਸ਼ਿਸ਼ ਹਮੇਸ਼ਾ ਕੀਤੀ ਆ ਵੀ ਸਾਡੇ ਗੁਆਂਢੀ ਮੁਲਕਾਂ ਨਾਲ ਰਿਸ਼ਤੇ ਚੰਗੇ ਹੋਣ, ਹੋਣੇ ਵੀ ਚਾਹੀਦੇ ਦੇ। ਇਮਰਾਨ ਖਾਨ ਦੇ ਸਾਹਮਣੇ ਸਮੱਸਿਆ ਹੋਰ ਬੜੀਆਂ। ਪਾਕਿਸਤਾਨ ਇੱਕ ਕਲੈਫ ਸਿਸਟਮ ਹੈ, ਆਰਥਿਕ ਤੌਰ 'ਤੇ ਵੀ ਟੁੱਟਿਆ ਹੋਇਆ ਹੈ, ਇਨਫਰਾਸਟਰਕਚਰ ਵਾਈਜ਼ ਵੀ ਬਿਲਕੁਲ ਜ਼ੀਰੋ ਹੈ ਔਰ ਕਰਪਸ਼ਨ ਦੀ ਭਰਮਾਰ ਰਹੀ ਹੈ ਪਿਛਲੀ ਸਰਕਾਰ 'ਚ। ਲੇਕਿਨ ਇੱਕ ਉਹਨਾਂ ਦੀ ਜਿਹੜੀ ਐਬਿਲਿਟੀ, ਖਾਸੀਅਤ ਵੀ ਮੈਂ ਕਹੂੰਗਾ, ਉਹ ਜੁਝਾਰੂਪਨ 'ਤੇ ਹੈਗੇ ਆ ਔਰ ਲੀਕ ਤੋਂ ਹਟ ਕੇ ਲੀਡਰ ਹੈ, ਸੰਘਰਸ਼ ਕਰਕੇ ਰਾਜਨੀਤੀ 'ਚ ਆਏ ਆ, ਲੰਬਾ ਸੰਘਰਸ਼ ਕਰਕੇ, ਜੱਦੀ ਪੁਸ਼ਤੀ ਲੀਡਰ ਨਹੀਂ ਹੈ। ਤਾਂ ਮੈਨੂੰ ਲੱਗਦਾ ਹੈ ਵੀ ਉਹਨਾਂ ਨੂੰ ਪਹਿਲਾਂ ਤਾਂ ਇਹ ਸਾਰੀਆਂ ਚੀਜ਼ਾਂ ਨੂੰ ਅਗਰ ਠੀਕ ਕਰਨਾ ਹੈ, ਪਾਕਿਸਤਾਨ ਨੂੰ ਆਪਣੇ ਆਪ ਪੈਰਾਂ 'ਤੇ ਖੜਾ ਕਰਨਾ ਹੈ, ਉਰਲੇ ਦਿੱਲੀ ਉਹਨਾਂ ਨੂੰ ਭਾਰਤ ਨਾਲ ਰਿਸ਼ਤੇ ਚੰਗੇ ਕਰਨੇ ਹੀ ਪੈਣਗੇ। ਮੇਰਾ ਸਵਾਲ ਹੈਗਾ, ਇਹ ਵੈਸੇ ਸਵਾਲ ਮੇਰਾ ਨਹੀਂ ਹੈਗਾ, ਕੁਝ ਲੋਕ ਇਹ ਸਵਾਲ ਪੈਦਾ ਕਰ ਰਹੇ ਹੈਗੇ, ਮੈਂ ਉਹਨਾਂ ਸਵਾਲ ਜ਼ਰੂਰ ਲੈਣਾ ਹੁੰਦਾ ਜਿਹੜੇ ਲੋਕ ਇਹ ਸਵਾਲ ਪੈਦਾ ਕਰਦੇ। ਉਹ ਕਹਿੰਦੇ ਵੀ ਇਮਰਾਨ ਖਾਨ ਦੀ ਪਾਰਟੀ ਜਾਂ ਇਮਰਾਨ ਖਾਨ ਉਹ ਹੈ ਜੋ ਹਿੰਦੁਸਤਾਨ ਦੇ ਵਿੱਚ ਆਮ ਆਦਮੀ ਪਾਰਟੀ ਹੈ, ਤੁਸੀਂ ਇਸ ਨਾਲ ਸਹਿਮਤ ਹੋ? ਦੇਖੋ, ਮੈਂ ਇਹਦੇ ਬਾਰੇ ਤਾਂ ਨਹੀਂ ਮੈਂ ਤਾਂ ਕੁਛ ਕਹਿ ਸਕਦਾ। ਮੈਂ ਤਾਂ ਜਿਹੜਾ ਆਮ ਆਦਮੀ ਪਾਰਟੀ ਕੀ ਆ ਜਾਂ ਇਮਰਾਨ ਦੀ ਪਾਰਟੀ ਕੀ ਆ, ਮੈਂ ਤਾਂ ਰਿਜ਼ਲਟ ਹੈ, ਦੇਖੋ ਮੈਂ ਮੌਜੂਦਾ ਇਲੈਕਸ਼ਨ ਦੇ ਪਾਕਿਸਤਾਨ ਦੇ ਰਿਜ਼ਲਟ ਆਏ ਉਹਦੇ ਬਾਰੇ, ਇਹ ਲੋਕਾਂ ਦਾ ਸਵਾਲ ਹੈ, ਇਹ ਸਵਾਲ ਸੋਸ਼ਲ ਮੀਡੀਆ 'ਤੇ ਚੱਲ ਰਿਹਾ, ਮੈਂ ਇਸ ਕਰਕੇ ਸਵਾਲ ਲੈ ਰਿਹਾ। ਆਮ ਆਦਮੀ ਪਾਰਟੀ ਕੀ ਹੈ? ਆਮ ਆਦਮੀ ਪਾਰਟੀ ਇੱਕ ਮੂਵਮੈਂਟ ਸੀ ਜਿਹੜੀ ਪੂਰੀ ਤਰ੍ਹਾਂ ਫਲੋਪ ਹੋ ਗਈ। ਇਮਰਾਨ ਖਾਨ ਨੂੰ ਮੈਂ ਕਹਿੰਦਾ ਅੱਜ ਪਹਿਲਾਂ ਦੇਣੇ ਤੇ ਅੱਜ ਹੀ ਉਹਦੇ ਬਾਰੇ ਭਵਿੱਖਬਾਣੀ ਕਰਨਾ, ਮੈਨੂੰ ਲੱਗਦਾ ਜਲਦਬਾਜ਼ੀ ਹੋ ਗਈ, ਥੋੜਾ ਮੌਕਾ ਤੇ ਰੱਖਣਾ ਔਰ ਉਮੀਦ ਵੀ ਰੱਖਣੀ ਚਾਹੀਦੀ ਆ। ਕਿ ਤੁਸੀਂ ਆਮ ਆਦਮੀ ਪਾਰਟੀ ਬਾਰੇ ਕੁਝ ਕਹਿਣਾ ਨਹੀਂ ਚਾਹੁੰਦੇ? ਸਵਾਲ ਇਹ ਹੈਗਾ, ਆਮ ਆਦਮੀ ਪਾਰਟੀ ਤੇ ਆਲਮੋਸਟ ਵੈਸੀ ਕਲੈਪਸ ਹੋ ਗਈ ਹੈ, ਠੀਕ ਹੈ ਨਾ, ਪਾਕਿਸਤਾਨ ਵਾਂਗੂ ਆਪਣੇ ਆਪ ਨਾ ਗੱਲ ਕਰੋ, ਮੈਂ ਸਮਝ ਗਿਆ ਤੁਹਾਡੀ ਗੱਲ। ਠੀਕ ਰਹਾ ਸਾਹਿਬ, ਇਮਰਾਨ ਖਾਨ ਦੀ ਪਾਰਟੀ ਹੈ ਜਿਹੜੀ
हिंदुस्तान किसी पार्टी मेल खाती है। चलो मैं आम आदमी पार्टी नाम नहीं लगा। नहीं देखो पता की है, इमरान खान पहली बार आए दब जांदे जिस तरह की हुणे गुजराल साहब ने कहा भी कि ओह दब के काम कर रहे सी पहले वाले जिहड़े प्रधानमंत्री सी नवाज शरीफ। हुण अगर यह इमरान खान जे फौज दे थल्ले दब के काम करनगे तां ओही नवाज शरीफ साबित होणगे। अगर यह फौज दे उत्ते बोल्ड काम करनगे तां दूसरे तरीके नाल काम होगा। लेकिन मैनूं लगदा नहीं क्यों, एक चीज होर तुहानूं दसना चाहना, यह बोलने वाले जिहड़े हुंदे आ ना उह ज्यादा बोलदे आ लेकिन काम उहनां दा घट हुंदा। जिद्दां कि मोदी साहब ने, मोदी साहब ने बोल बोल के इन्ना कुछ कर दिता, 10 साल लियावांगे, ये लियावांगे, वो लियावांगे, कीता की कीता कुछ नहीं। अज की डेट विच अगर असीं देखिया जावे तां सर्जिकल स्ट्राइक तुसीं जिहड़ी हुणे सवाल पुछिया सी इहनां नूं, उन्होंने नहीं कीती तां होएगी सर्जिकल स्ट्राइक, उन्होंने सबूत भी दित्ते, सबूत मांगे सी कितनी सर्जिकल स्ट्राइक उस टाइम ते भी रिजीम ते होईयां, लेकिन उस सर्जिकल स्ट्राइक नूं आवाज मार मार के दस्सिया कि असीं करती ब्रांडिंग ज्यादा कर मार्केटिंग करदे पिया बसेरी होई है सर्जिकल स्ट्राइक ते कुछ नाल दा बैठे तुसीं पुछ लैणा। सर मैं एक गल कहना चाहना, मैं एक गल कहना चाहना, मोदी साहब ने जो 10 साल लियाण दी गल्लां कीतियां सी वड्डियां वड्डियां, ਇਹ ਗੱਲ ਦੇਖ ਲਓ, ਇਹ ਉਹੀ ਪਾਰਟੀ ਹੈ 1965 ਦੀ ਲੜਾਈ ਹੋਈ, 1971 ਦੀ ਲੜਾਈ ਹੋਈ, ਕਈ ਸਰਜੀਕਲ ਸਟ੍ਰਾਈਕ ਵਿੱਚ ਹੋਈਆਂ, ਉਹਨਾਂ ਨੂੰ ਨਹੀਂ ਗੱਲ ਕਰਦੇ। ਇਹ ਸਿਰਫ ਆਪਣੀ ਇੱਕ ਸਰਜੀਕਲ ਸਟ੍ਰਾਈਕ ਦੀ ਗੱਲ ਕਰਕੇ ਆਪਣਾ ਮੂੰਹ 'ਚ ਉਹ ਕਰ ਲੈਂਦੇ ਆ। ਔਰ ਜਿਸ ਟਾਈਮ ਤੁਸੀਂ ਹੁਣ ਇਹ ਗੱਲ ਜਿਹੜੇ ਸਵਾਲ ਪੁੱਛਿਆ ਇਹਨਾਂ ਨੂੰ ਕਿ ਉਹ ਛਾਲ ਮਾਰ ਕੇ ਜਾ ਕੇ ਪਾਕਿਸਤਾਨ ਦੇ ਵਿੱਚ ਬਗੈਰ ਉਸ ਤੋਂ ਜਾ ਕੇ ਉੱਥੇ ਬੈਠ ਗਏ, ਇਹਨਾਂ ਦੀ ਕੋਈ ਨੀਤੀ ਨਹੀਂ ਹੈਗੀ। ਜਿਸ ਤਰ੍ਹਾਂ ਤੁਸੀਂ ਉਹਨਾਂ ਦੀ ਸੋਚ ਰਹੇ ਹੋ ਵੀ ਇਮਰਾਨ ਖਾਨ ਦੀ ਨੀਤੀ, ਇਸੇ ਤਰ੍ਹਾਂ ਮੋਦੀ ਜੀ ਦੀ ਕੋਈ ਨੀਤੀ ਨਹੀਂ ਹੈਗੀ। ਇਸ ਤਰ੍ਹਾਂ ਹੀ ਕੰਮ ਇੱਦਾਂ ਹੀ ਚੱਲੀ ਜਾ ਰਿਹਾ। ਕਦੀ ਤਾਂ ਇਹ ਹੁਣ ਚਾਈਨਾ ਔਰ ਪਾਕਿਸਤਾਨ ਦੀ, ਕਿਉਂਕਿ ਮੈਨੂੰ ਬਾਹਰ ਮੌਕਾ ਮਿਲਿਆ, ਮੈਂ ਸਾਰੀ ਗੱਲ ਸੁਣ ਰਿਹਾ ਸੀ, ਇੰਡੀਆ ਔਰ ਚਾਈਨਾ ਦਾ ਜਿਹੜਾ ਰਿਲੇਸ਼ਨ ਹੈ, ਪਾਕਿਸਤਾਨ ਦਾ ਜਿਹੜਾ ਰਿਲੇਸ਼ਨ ਹੈ, ਤੁਸੀਂ ਉਹ ਦੇਖੋ ਕਿ ਮੋਦੀ ਜੀ ਨੇ ਝੱਟ ਜਾ ਕੇ ਉੱਥੇ ਪਿੰਗਾਂ ਝੂਟ ਲੀਆਂ, ਇਹ ਕਰ ਲਿਆ, ਉਹ ਕਰ ਲਿਆ, ਲੇਕਿਨ ਹੁਣੇ ਇੱਥੇ ਚਰਚਾ ਵਿੱਚ ਇਹ ਵੀ ਆਇਆ ਕਿ ਉਹ ਪਾਕਿਸਤਾਨ ਦੀ ਔਰ ਚਾਈਨਾ ਦੀ ਆਪਸ ਦੇ ਵਿੱਚ ਘੁਲਮਿਲ ਜ਼ਿਆਦਾ ਹੋ ਚੁੱਕੀ ਹੈ। ਜੱਫੀ ਪਾਉਣ ਵਾਲਾ ਸਟਾਈਲ ਤਾਂ ਤੁਸੀਂ ਵੀ ਅਪਣਾ ਲਿਆ ਹੁਣ ਮੋਦੀ ਸਾਹਿਬ ਦਾ, ਕਿਹਦੇ ਅਗੇਂਸਟ ਹੋ ਚੁੱਕੀ ਹੈ, ਤੁਹਾਨੂੰ ਮੌਕਾ ਮਿਲਿਆ ਤੁਸੀਂ ਪਾਉਂਗੇ ਜਾ ਕੇ, ਰਾਹੁਲ ਗਾਂਧੀ ਸਾਹਿਬ ਜੱਫੀਆਂ ਪਾਉਣ ਲੱਗ ਪਏ ਹੁਣ, ਚਾਈਨਾ ਦੀ ਫੌਜ ਜਿਹੜੀ ਹੈ ਇੰਡੀਆ ਦੇ ਵਿੱਚ ਵੜ ਗਈ, ਇਹ ਮੋਦੀ ਦੇ ਰਾਜ ਵਿੱਚ ਦੱਸ ਰਿਹਾ, ਚਾਈਨਾ ਦੀ ਫੌਜ ਇੰਡੀਆ 'ਚ ਵੜ ਗਈ, ਉਧਰੋਂ ਉਹ ਪਾਕਿਸਤਾਨ ਨਾਲ ਰਿਲੇਸ਼ਨ ਬਣਾ ਰਹੇ ਤਾਂ ਉਹ ਇੰਡੀਆ ਦੇ ਅਗੇਂਸਟ ਜਾਣਗੇ, ਹੱਕ ਵਿੱਚ ਨਹੀਂ ਜਾਣਗੇ। ਇਸ ਕਰਕੇ ਉਹ ਦੋਨੋਂ ਤਰਫੋਂ ਚੈੱਕ ਰੱਖ ਕੇ ਇੰਡੀਆ ਦਾ ਨੁਕਸਾਨ ਕਰ ਰਹੇ। ਗੁਰਾਲ ਸਾਹਿਬ, ਸਰ ਗੁਰਾਲ ਸਾਹਿਬ, ਇੱਕ ਚਾਈਨਾ ਦਾ ਸਵਾਲ ਆਇਆ ਵਿੱਚ, ਚਾਈਨਾ ਨਾਲ ਨਜ਼ਦੀਕੀਆਂ ਪਾਕਿਸਤਾਨ ਦੀਆਂ ਹੈਗੀਆਂ, ਹੁਣ ਨਜ਼ਦੀਕੀਆਂ ਹੋਰ ਵਧਣਗੀਆਂ ਕਿ ਘਟਣਗੀਆਂ? ਸਰ ਦੇਖੋ, ਜਿੱਥੇ ਤੱਕ ਚਾਈਨਾ ਦਾ ਸਵਾਲ ਹੈ, ਚਾਈਨਾ ਨਾਲ ਪਾਕਿਸਤਾਨ ਦਾ ਹਮੇਸ਼ਾ ਹੀ ਰਿਲੇਸ਼ਨ ਬੜਾ ਅੱਛਾ ਰਿਹਾ ਹੈ, ਲੇਕਿਨ ਹੁਣ ਅਗਰ ਅਸੀਂ ਉਸ ਸੀ ਚਾਈਨਾ ਨਾਲ, ਇੱਕ ਤਾਂ ਉਹਨਾਂ ਦਾ ਇਕਨੋਮਿਕ ਹੈ, ਮਿਲਟਰਲੀ ਹੈ, ਇਸ ਕਰਕੇ, ਔਰ ਨਾਲ ਜਿਹੜਾ ਸਭ ਤੋਂ ਵੱਡਾ ਮਸਲਾ ਹੈ ਕਿ ਚਾਈਨਾ ਇੱਕ ਪਾਸੇ ਹਿੰਦੁਸਤਾਨ ਦੇ, ਪਾਕਿਸਤਾਨ ਦੂਜੇ ਪਾਸੇ ਹੈ, ਸੋ ਨਤੀਜਾ ਹੈ ਉਹਨਾਂ ਦਾ ਤਾਂ ਆਪਸ ਵਿੱਚ ਉਹ ਇਕੱਠਾ ਹੋਏਗਾ। ਲੇਕਿਨ ਹੁਣ ਜਿਹੜੀ ਇਹ ਗੱਲ ਹੋਈ ਸੀ ਸਰਜੀਕਲ ਸਟ੍ਰਾਈਕ ਦੀ, ਮੈਂ ਸਰਜੀਕਲ ਸਟ੍ਰਾਈਕ ਠੀਕ ਹੈ ਅਸੀਂ ਕੀਤੀ ਹੈ, ਲੇਕਿਨ ਸਰਜੀਕਲ ਸਟ੍ਰਾਈਕ ਦਾ ਐਂਡ ਰਿਜ਼ਲਟ ਕੀ ਨਿਕਲਿਆ? ਜਾਂ ਤਾਂ ਹੁੰਦਾ ਟੈਰਰਿਜ਼ਮ ਖਤਮ ਹੋ ਜਾਂਦਾ, ਜਸਟੀਫਾਈਡ ਕਿ ਹਾਂ ਬਈ ਸਰਜੀਕਲ ਸਟ੍ਰਾਈਕ, ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਆਪਾਂ ਉਹਨੂੰ ਕੰਟੀਨਿਊ ਨਹੀਂ ਰੱਖ ਪਾਏ, उदाहरण देता, जब मैं फौज दे विच सी, मेरी एक पिकट सी जिस दे दूजी तरफ, मतलब असी आमने सामने सी, पाकिस्तान दी पिकट सी, असी मेरी पलटन उत्थे गई, लाइन ऑफ कंट्रोल विचों निकलदी सी, एंड जेड़ा पानी दा चश्मा सी वो उन्हां दी साइड ते सी, वह भी पानी उत्थों लैंदे सी, साडी भी फौज जिहड़ी उसी जगह, जब असी गए पाकिस्तान आर्मी नूं लिकर नहीं मिलती, रम नहीं मिलती, है तो उन्होंने आवाज़ मारी कि भाई सानू रम रुम दे दिया करो। साडा एक जेसियो सी, जेसियो ने मैनू, मैं कहा तुसी कोई जवाब नहीं दियो। नतीजा की होया, जब दो दिन जवाब नहीं आया, तीजे दिन उन्होंने एक धमकी दिती, उन्होंने कहा जे इत्थे पानी लैन आओगे ना तो असी गोली मार देंगे, क्योंकि उन्होंने इलाके चो साइड सी, और दोनों पिकट जिहड़ियां कोई मुश्किल 50 गज के फैसले के उत्ते सन, ठीक है, जे तो असी डर जाते, नतीजा की होना सी, ਨਜ਼ਦੀਕ ਤੋਂ ਨਜ਼ਦੀਕ ਜਿੱਥੋਂ ਅਸੀਂ ਪਾਣੀ ਲੈ ਸਕਦੇ ਸੀ ਉਹ 3 ਘੰਟੇ ਥੱਲੇ ਜਾਓ, 3 ਘੰਟੇ ਉੱਥੇ ਆਓ, 1 ਜਰਕਨ ਪਾਣੀ ਲੈ ਕੇ ਆਓ। ਸੋ ਇਸਦੇ ਬਗੈਰ ਹੋਰ ਕੋਈ ਚਾਰਾ ਨਹੀਂ ਸੀ। ਇਹ ਕਸ਼ਮੀਰ ਦੀ ਗੱਲ ਕਰ ਰਿਹਾ ਮੈਂ। ਨਤੀਜਾ ਸੀ, ਮੈਂ ਉਹਨੂੰ ਕਿਹਾ ਜੇ ਸੁਣ, ਮੈਂ ਕਿਹਾ ਤੂੰ ਇਸ ਤਰ੍ਹਾਂ ਕਰ, ਮੈਂ ਕਿਹਾ ਲਾ ਆਪਣੀ ਪਿਕਟ ਸਟੈਂਡ ਟੂ ਤੈ, ਮੈਂ ਕਿਹਾ ਵੈਪਨ ਕੋਕ ਕਰ, ਸਾਹਮਣੇ ਲਾ ਦੇ ਉਹਨਾਂ ਦੇ, ਮੈਂ ਕਿਹਾ ਫਿਕਸ ਲਾਈਨ ਲਾ ਉਹਨਾਂ ਦੇ ਬੰਕਰ ਦੇ ਉੱਤੇ, ਉਹ ਭੇਜ ਦੋ ਬੰਦੇ ਅੰਦਰ, ਹੈਂ, ਉਹ ਰੱਖੇ ਫਿਰ ਦੇਖਦੇ ਉਹ ਗੋਲੀ ਮਾਰਨਗੇ, ਮੈਂ ਕਿਹਾ ਓਪਨ ਫਾਇਰ।
ਨਤੀਜਾ ਕੀ ਹੋਇਆ, ਦੋ ਸਾਲ ਰਹੇ ਸਾਡੇ ਬੰਦੇ ਉੱਥੋਂ ਹੀ ਪਾਣੀ ਲੈਂਦੇ ਰਹੇ। ਤੁਹਾਨੂੰ ਲੱਗਦਾ ਕਿ ਜੇ ਜਿੰਨਾ ਦੇਰ ਤੱਕ ਉਹਨਾਂ ਨੂੰ ਡਰਾਇਆ ਨਹੀਂ ਜਾਊਗਾ ਉਹਨਾਂ ਨੂੰ ਤੁਸੀਂ ਡਰਾਓਗੇ ਉਹ ਦੱਬਣਗੇ, ਲੇਕਿਨ ਜੇ ਤੁਸੀਂ ਡਰਾਓਗੇ ਨਹੀਂ ਉਹ ਹਾਵੀ ਹੋਣਗੇ। ਸੁਨੀਲ ਸਿੰਘ ਬਾਈ ਜੀ, ਜਦੋਂ ਇਮਰਾਨ ਖਾਨ ਬੋਲਿੰਗ ਕਰਦੇ ਸੀਗੇ ਮੈਨੂੰ ਲੱਗਦਾ ਬੈਟਸਮੈਨ ਨੂੰ ਵੀ ਬੜਾ ਡਰਾਉਂਦੇ ਰਹੇ ਆ, ਜਦੋਂ ਬੈਟਿੰਗ ਕਰਦੇ ਸੀਗੇ ਉਦੋਂ ਬੋਲਰਸ ਨੂੰ ਡਰਾਉਂਦੇ ਰਹੇ ਆ। ਸੁਨੀਲ ਸਿੰਘ ਬਾਈ ਜੀ, ਕ੍ਰਿਕਟ ਦੀ ਪਿੱਚ ਤੇ ਆ ਸਿਆਸਤ ਦੀ ਪਿੱਚ ਦੋਨਾਂ ਵਿੱਚ ਬਹੁਤ ਫਰਕ ਹੈ। ਇੱਕੋ ਹੀ ਮੇਰੀ ਗੱਲ ਨੂੰ ਧਿਆਨ ਨਾਲ ਸੁਣੋ, ਲੀਡਰ ਉਹ ਹੈ ਜਿਹੜਾ ਸਾਰਿਆਂ ਨੂੰ ਨਾਲ ਲੈ ਕੇ ਚੱਲੇ। ਕਪਤਾਨ ਕਾਫੀ ਦੇਰ ਕਪਤਾਨੀ ਕੀਤੀ, ਕਪਤਾਨ ਉਹ ਹੈ ਜਿਹੜਾ ਸਾਰੇ 11 ਬੰਦਿਆਂ ਨੂੰ ਨਵੇਂ ਮੁੰਡਿਆਂ ਨੂੰ ਮੌਕਾ ਦਿੱਤਾ, ਨੋ ਡਾਊਟ ਦਿੱਤਾ। ਹੁਣ ਮੈਂ ਇਹ ਸਮਝਦਾ ਕਿ ਜੇ ਅੱਜ ਉਹ ਚਾਹੇਗਾ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲੇਗਾ, ਕਿਉਂਕਿ ਉਹ ਅੱਜ ਦੀ ਡੇਟ 'ਤੇ ਭਲਾ ਕਰਨਾ ਚਾਹੁੰਦਾ ਪਬਲਿਕ ਦਾ। ਇਹ ਲਾਰੇ ਦੇ ਨਾਲ ਉਹ ਜਿੱਤ ਕੇ ਆਇਆ। ਬਾਕੀ ਰਹਿ ਗਈ ਗੱਲ ਚਾਈਨਾ ਦੀ, ਚਾਈਨਾ ਤੋਂ ਬਗੈਰ ਕੋਈ ਮੁਲਕ ਨਹੀਂ ਚੱਲਦਾ, ਹਿੰਦੁਸਤਾਨ ਕਿ ਚਾਈਨਾ ਤੋਂ ਚੱਲੇਗਾ। ਪਹਿਲਾਂ ਲੀਡਰਾਂ ਨੇ ਕਿਹਾ ਚਾਈਨਾ ਦਾ ਮਾਲ ਨਾ ਵਰਤੋ, ਪਹਿਲਾਂ ਇਹਨਾਂ ਨੂੰ ਪੁੱਛੋ ਵੀ ਇੰਡਸਟਰੀ ਕਿਹੜੀ ਲਾਈ ਹੈ ਹਿੰਦੁਸਤਾਨ, ਜੇ ਤਾਂ ਚਾਈਨਾ ਦਾ ਮਾਲ ਨਾ ਵਰਤੇ। ਅੱਜ ਚਾਈਨਾ ਤੋਂ ਬਗੈਰ ਕਿਹੜਾ ਮੁਲਕ ਹੈ ਜਿਹੜਾ ਚੱਲ ਰਿਹਾ, ਮੈਨੂੰ ਦੱਸ ਦਿਓ ਚਾਈਨਾ 'ਚ ਕੀ ਨਹੀਂ ਆ ਰਿਹਾ, ਕਿਹੜਾ ਕੀ ਚੀਜ਼ ਬਣ ਰਹੀ ਸਾਡੇ ਮੁਲਕ 'ਚ। ਐਜ ਅ ਸਪੋਰਟਸਮੈਨ ਮੈਂ ਜ਼ਰੂਰ ਉਹਨੂੰ ਕਰਨਾ ਚਾਹੁੰਦਾ, ਅੱਜ ਸਪੋਰਟਸਮੈਨ ਕਰਕੇ, ਅੱਜ ਸਪੋਰਟਸਮੈਨ ਹੋਣ ਦੇ ਨਾਤੇ ਮੈਂ ਚਾਹੁੰਦਾ ਅਗਰ ਉਹ ਚੰਗਾ ਸਪੋਰਟਸਮੈਨ ਰਿਹਾ ਔਰ ਉਹਨੂੰ ਸਾਰੇ ਮੁਲਕ ਦੇ ਵਿੱਚ ਚੰਗੇ ਸਪੋਰਟਸਮੈਨ ਦਾ ਕਿਰਦਾਰ ਨਿਭਾਇਆ, ਅੱਜ ਉਹ ਪਬਲਿਕ ਨੂੰ ਕੁਛ ਤੁਸੀਂ ਬਤੌਰ ਸਪੋਰਟਸਮੈਨ ਆ ਜਿਹੜਾ ਇਮਰਾਨ ਖਾਨ ਦੀ ਜਿੱਤ ਨੂੰ ਬਹੁਤ ਵੱਡੀ ਜਿੱਤ, ਬਿਲਕੁਲ ਬਹੁਤ ਵੱਡੀ ਜਿੱਤ ਹੈ ਔਰ ਪਬਲਿਕ ਦੀ ਜਿੱਤ ਹੈ। ਦੇਖੋ ਜੇ ਪਬਲਿਕ ਉੱਥੇ ਦੀ ਟੈਰਿਜ਼ਮ ਚਾਹੁੰਦੀ ਤੇ ਸਾਈਦ ਨੂੰ ਵੋਟਾਂ ਦਿੰਦੀ, ਉਹ ਜਿਹੜਾ ਉਹਨਾਂ ਦਾ ਠੁਕਰਾਲ ਸਾਹਿਬ, ਠੁਕਰਾਲ ਸਾਹਿਬ ਅੱਜ ਉਹਨਾਂ ਨਹੀਂ ਵੋਟਾਂ, ਤਾਂ ਹੀ ਉਹ ਚਾਹੁੰਦੇ ਕਿ ਅਸੀਂ ਸ਼ਾਂਤੀ ਜਾਂਦੇ ਹਾਂ। ਠੀਕ ਹੈ ਠੁਕਰਾਲ ਸਾਹਿਬ, ਇੱਕ ਇਮਰਾਨ ਖਾਨ ਬਾਰੇ ਇਹ ਗੱਲ ਕਹੀ ਗਈ ਸੀ ਵੀ ਉਹਨਾਂ ਦੀ ਇੱਕ ਸਾਬਕਾ ਪਤਨੀ ਇਲਜ਼ਾਮ ਇਹ ਵੀ ਲਾਏ ਸੀ ਕਿ ਉਹ ਡਰੱਗ ਲੈਂਦੇ ਹੈਗੇ, ਇਮਰਾਨ ਖਾਨ 'ਤੇ ਇਲਜ਼ਾਮ ਇਹ ਵੀ ਲੱਗੇ ਕਿ ਬਦ ਮਜਾਜ਼ੀ ਕਰਦੇ ਹੈਗੇ। ਜਦੋਂ ਇਹੋ ਜਿਹੇ ਇਲਜ਼ਾਮ ਲੱਗਦੇ ਰਹੇ ਇਮਰਾਨ ਖਾਨ 'ਤੇ, ਉਸ ਚੀਜ਼ ਵਿੱਚੋਂ ਇਮਰਾਨ ਖਾਨ ਨਿਕਲ ਕੇ ਆਪਦੇ ਆਪ ਨੂੰ ਉਹਨਾਂ ਨੇ ਸਾਬਤ ਕੀਤਾ, ਅਤੇ ਇਮਰਾਨ ਖਾਨ ਹੁਣ ਕਿਵੇਂ ਆਪਣੇ ਆਪ ਨੂੰ ਤਰੀਕੇ ਕਿ ਕਿਸ ਤਰੀਕੇ ਸਾਬਤ ਕਰਨਗੇ, ਕਿਉਂਕਿ ਸਵਾਲ ਇਮਰਾਨ ਖਾਨ 'ਤੇ ਵੀ ਬਹੁਤ ਜ਼ਿਆਦਾ ਹੈਗੇ ਕਿ ਇਮਰਾਨ ਖਾਨ ਉਸ ਤਰੀਕੇ ਦੇ ਪ੍ਰਧਾਨ ਮੰਤਰੀ ਨਹੀਂ ਹੈਗੇ ਜਿਸ ਤਰੀਕੇ ਦੇ ਪ੍ਰਧਾਨ ਮੰਤਰੀ ਪਾਕਿਸਤਾਨ ਨੂੰ ਇਸ ਤੋਂ ਪਹਿਲਾਂ ਮਿਲੇ। ਦੇਖੋ ਇਮਰਾਨ ਖਾਨ ਦਾ ਕ੍ਰਿਕਟ ਦਾ ਕੈਰੀਅਰ ਇੱਕ ਪਾਸੇ ਆ, ਉਹਦਾ ਪੋਲੀਟੀਕਲ ਕੈਰੀਅਰ ਵੀ ਬਹੁਤ ਲੰਬਾ ਹੋ ਗਿਆ, ਤਕਰੀਬਨ 22 ਸਾਲ ਦਾ 22 ਸਾਲ ਦਾ ਪਿਛਲੇ 5 ਸਾਲ ਪਖਤੂਨ ਇਲਾਕੇ ਦੀ ਸਰਕਾਰ ਨੂੰ ਚਲਾਉਂਦੇ ਰਹੇ, ਉਹਦੀ ਪਾਰਟੀ ਚਲਾਉਂਦੇ ਰਹੀ ਆ, ਉਸ ਇਲਾਕੇ 'ਚ ਕੋਈ ਤਰੱਕੀ ਨਹੀਂ ਹੋਈ, ਕੋਈ ਲੋਕਾਂ ਨੂੰ ਰਾਹਤ ਨਹੀਂ ਮਿਲੀ, ਅਫਗਾਨਿਸਤਾਨ ਤੋਂ ਉਹੀ ਵਾਇਲੈਂਸ ਹੁੰਦੀ ਰਹੀ ਆ, ਸਾਰਾ ਕੁਝ ਉੱਦਾਂ ਹੀ ਹੁੰਦਾ ਰਿਹਾ। ਮਸਲਾ ਇਹ ਆ ਵੀ ਉਹਨਾਂ ਨੇ, ਪਾਕਿਸਤਾਨ ਨੇ ਇਸ ਵੇਲੇ ਤੁਹਾਡੀ 7 ਲੱਖ ਫੌਜ ਕਸ਼ਮੀਰ 'ਚ ਬੰਨ੍ਹ ਕੇ ਰੱਖੀ ਹੋਈ ਆ, ਟੈਰਿਸਟ ਆਉਂਦੇ ਨੇ, ਉੱਥੋਂ ਦੇ ਲੋਕਲ ਟੈਰਿਸਟ ਨੇ, ਬਾਹਰੋਂ ਆਉਂਦੇ ਟੈਰਿਸਟ ਨੇ, ਉਹ ਤੁਹਾਡੇ 50, 100, 200, 400 ਬੰਦੇ ਹੋਣਗੇ, 800 ਬੰਦੇ ਹੋਣਗੇ, ਉਹ 800 ਬੰਦਿਆਂ ਨੇ ਜਿਹੜੀ ਵਾਇਲੈਂਸ ਉੱਥੇ ਸ਼ੁਰੂ ਕੀਤੀ ਹੋਈ ਆ, ਤੁਹਾਡੀ 7 ਲੱਖ ਫੌਜ ਨੂੰ ਬੰਨ੍ਹ ਕੇ ਰੱਖਿਆ ਹੋਇਆ ਤਾਂ ਅਮਨ ਚੈਨ। ਅੱਛਾ ਫਿਰ ਉਸੇ ਇਲਾਕੇ ਦੇ ਵਿੱਚ ਜਿਹੜਾ ਉੱਪਰਲਾ ਇਲਾਕਾ ਗਿਲਗਤ ਦਾ ਅਤੇ ਬਲਸਤਾਨ ਦਾ ਇਲਾਕਾ ਹੈ, ਉੱਥੇ ਚੀਨ ਆ ਗਿਆ, ਚੀਨ ਨੇ ਸੜਕਾਂ ਬਣਾ ਲਈਆਂ ਨੇ ਔਰ ਚੀਨ ਹੁਣ ਰੇਲਵੇ ਲਾਈਨ ਲੈ ਕੇ ਆ ਰਿਹਾ, ਜਿਹੜੀ ਰੇਲਵੇ ਨੇ ਗਦਾਵਰ ਤੱਕ ਜਾਏਗੀ। ਚਾਈਨਾ ਦਾ ਇਕਨੋਮਿਕ ਇੰਟਰਸਟ ਬਹੁਤ ਸੀਰੀਅਸਲੀ ਉੱਥੇ ਇਨਵੋਲਵ ਹੋ ਗਿਆ, ਚਾਈਨਾ ਦੇ ਇਕਨੋਮਿਕ ਇੰਟਰਸਟ ਦੇਖੋ ਤਾਂ ਭੂਟਾਨ 'ਚ ਵੀ ਜਾ ਕੇ ਕੱਲ੍ਹ ਪਰਸੋਂ ਉਹਨਾਂ ਨੇ ਉਹੀ ਗੱਲ ਕੀਤੀ ਹੈ। ਮਸਲਾ ਇਹ ਆ ਵੀ ਚੀਨ ਹਿੰਦੁਸਤਾਨ ਨੂੰ ਜਾਂ ਹਿੰਦੁਸਤਾਨ ਚੀਨ ਨੂੰ ਇਸ ਗੱਲ ਲਈ ਕਿਵੇਂ ਇਸਤੇਮਾਲ ਕਰ ਸਕਦਾ ਹੈ, ਅਮਰੀਕਾ ਕਿਵੇਂ ਚਾਹੇਗਾ ਵੀ ਇਹ ਅਮਨ ਅਮਾਨ ਕਿਵੇਂ ਹੋ ਜੇ ਕਿ ਨਾ ਹੋ ਜੇ, ਠੀਕ ਹੈ ਨਾ। ਅਫਗਾਨਿਸਤਾਨ 'ਚ ਚਾਈਨਾ ਲਈ ਸੌਖਾ ਹੋ ਗਿਆ, ਬਿਲਕੁਲ ਸੌਖਾ ਹੋ ਗਿਆ। ਠੀਕ ਹੈ, ਤੁਸੀਂ ਦੇਖੋ ਤੁਸੀਂ ਵੀ ਯੂਜ਼ ਕਰਦੇ ਹੋ, ਜਦੋਂ ਨਵਾਜ਼ ਸ਼ਰੀਫ ਦੀ ਪਿਛਲੀ ਸਰਕਾਰ ਸੀਗੀ, ਵਾਜਪਾਈ ਸਾਹਿਬ ਸੀਗੇ, ਤਾਂ ਬਹੁਤ ਮੁਸ਼ਕਿਲ ਸੀ ਉਹਦੀ ਆਪਣੀ ਇੰਡਸਟਰੀ ਸ਼ੂਗਰ ਦੀ ਔਰ ਸਟੀਲ ਦੀ, ਉਹਦੇ 'ਚ ਹਿੰਦੁਸਤਾਨ ਨੇ ਬੇਲ ਆਊਟ ਕੀਤਾ, ਹਿੰਦੁਸਤਾਨ ਨੇ ਇੰਪੋਰਟ ਕੀਤੀ ਸ਼ੂਗਰ, ਉਹਨੂੰ ਸਟੀਲ ਦੀ ਇੰਡਸਟਰੀ 'ਚ ਉਹਨੂੰ ਫਾਇਦਾ ਦਿੱਤਾ, ਉਹਨੂੰ ਵੀ ਨਾਲ ਲੈ ਕੇ। ਦੇਖੋ ਸਿਆਸਤ ਦੇ ਵਿੱਚ ਤੁਸੀਂ ਇਮਰਾਨ ਖਾਨ ਨੂੰ ਕਿਵੇਂ ਲੈਂਦੇ ਹੋ, ਕਿਵੇਂ ਤੋੜਦੇ ਹੋ, ਇਹ ਤੁਹਾਡੇ ਹੱਥ 'ਚ ਬਹੁਤ ਆਲਰਾਊਂਡਰ ਹੈ ਨਾ, ਤੇ ਸਾਨੂੰ ਵੀ ਆਲਰਾਊਂਡਰ ਬਣ ਕੇ ਉਹਦੇ ਨਾਲ ਨਿਭਣਾ ਪੈ ਗਿਆ। ਠੀਕ ਹੈ, ਇੱਕ ਛੋਟਾ ਬ੍ਰੇਕ ਲੈਣੇ, ਫਿਰ ਤੋਂ ਵਾਪਸ ਆਵਾਂਗੇ, ਮੈਂ ਆ ਰਿਹਾ ਗੁਰਦਾਸ ਸਾਹਿਬ, ਇੱਕ ਛੋਟਾ ਬ੍ਰੇਕ ਲਈਏ, ਬ੍ਰੇਕ ਤੋਂ ਵਾਪਸ ਆਵਾਂਗੇ। ਅਤੇ ਸਵਾਲ ਬਹੁਤ ਸਾਰੇ ਹੈਗੇ ਆ, ਇਹਨਾਂ ਸਵਾਲਾਂ ਨੂੰ ਇੰਨੇ ਸਮੇਂ ਦੇ ਵਿੱਚ ਨਹੀਂ ਸਮੇਟਿਆ ਜਾ ਸਕਦਾ ਜਿੰਨਾ ਸਮਾਂ ਸਾਡੇ ਕੋਲ ਡਿਬੇਟ ਦਾ ਹੁੰਦਾ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਪਹਿਲੂ 'ਤੇ ਗੱਲ ਹੋ ਜਾਵੇ, ਥੋੜ੍ਹੀ ਥੋੜ੍ਹੀ ਗੱਲ ਹੋ ਜਾਵੇ ਅਤੇ ਪਤਾ ਲੱਗ ਜਾਵੇ ਕਿ ਕਾਰਗਿਲ ਵਰਗੀ ਜਿਹੜੀ ਜੰਗ ਹੈ ਕਿ ਉਹ ਦੁਬਾਰਾ ਤਾਂ ਨਹੀਂ ਹੋਵੇਗੀ, ਕਿਉਂਕਿ ਕਾਰਗਿਲ ਵਿਜੇ ਦਿਵਸ ਦੇਸ਼ ਮਨਾ ਰਿਹਾ ਹੈਗਾ ਅਤੇ ਪਾਕਿਸਤਾਨ ਵਿੱਚ ਵੀ ਅਸੀਂ ਗੂੰਜ ਸੁਣਾਈ ਦਿੰਦੀ ਹੈ ਜਦੋਂ 26 ਤੋਂ 28 ਤਰੀਕ ਦਾ ਇਹ ਸਾਰੇ ਸਮਾਗਮ ਇੱਥੇ ਕੀਤੇ ਜਾਂਦੇ ਹੈਗੇ, ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ ਅਤੇ ਸਾਡਾ ਵੀ ਸਿਰ ਚੁੱਕਦਾ ਉਹਨਾਂ ਸ਼ਹੀਦਾਂ ਦੇ ਅੱਗੇ। ਬ੍ਰੇਕ ਤੋਂ ਵਾਪਸ ਆ ਰਹੇ ਹਾਂ।
कि पाकिस्तान में इमरान के पी एम बनने करगिल मुड़ ना दोहराए जाने की गरंटी हैगी है। इमरान खान को कोई सहयोग भी लेना पवेगा फिर ही वो प्रधानमंत्री के उदे तक पहुँच सकते हैं। बहुत सारे सवाल इमरान खान के अगे है, चुनौतियां बहुत है। मालन सिंह कंग जो असी पब्लिक की गल करते हैं, आवाम की गल करते हैं, पाकिस्तान के जो आवाम ने फैसला सुनाया है हाफिज़ सईद जिन्हों हिंदुस्तान दहशतगर्द कहता है, तुम भी कहने वो सारे कहें है, उस दहशतगर्द नकार दिता, उसकी पार्टी नकार दिता, पर कुछ वोटा जरूर पईया है। जो हिंदुस्तान की आवाम पाकिस्तान की आवाम कुछ नहीं चाहती हैगी, फिर यह जंग कौन चाहता है? देखो यही तो एक पॉजिटिव सेंस, मैं अपने पिछले सेगमेंट से गल कही, इसे तरीके ना पिछले लंबे समय तो जिस तरीके ना कांग्रेस ने भारत के सारा सिस्टम तहस नहस कह दो, भारत का जोड़ा बुरा हाल रहा, वह कांग्रेस बहुत हद तक उसके लिए जिम्मेवार है, और लोगों ने मोदी साहब से एक उम्मीद जगाई और मोदी साहब उस चीज़ को लैन से लिया का पूरा प्रयास कर रहे हैं। देखो पाकिस्तान के लोगों ने कुछ चीजा दहशतगर्दी रोक ली, आतंकवाद जम्मू कश्मीर दे विच कुछ पैट रोक ली, आतंकवाद नकारिया, अज दुनिया च पाकिस्तान अलग थलग पै गया। मोदी साहब ने जिहड़ी एक कैंपेन दुनिया चलाई कि पाकिस्तान मेरी गल आईएसआई नू तां पाकिस्तान दी इंटरफेरेंस बंद हो सकी। देखो असि कांग्रेस का काम है डिफेंस फोर्स डीमोरलाइज करना, सर्जिकल स्ट्राइक से पहले तो सवाल उठाते सेना दी इंटरफेरेंस बहुत हद तक है। इमरान खान और तो कितना वांझे रह सकते कि नहीं रह सकते हजे कहना बड़ा मुश्किल है, और मैनू नहीं लगता भी उनकी इंटरफेरेंस कटूगी। तुहाडे लई नवां की हो रहा है, सब तो वड्डी गल हाफिज सईद नू जितना नकारिया ना पाकिस्तान आवाम चाहुंदा है, एक सेकंड आवाम चाहुंदा है, पिछले तीन और इमरान खान साहब ने इमरान खान साहब ने भी लोगों नू तरक्की दे और करप्शन तो फेयर एक शासन दा लारा ते लाया, नारा भी दिता, हुण अगले आने वाले टाइम ते तीन इलेक्शन पिछले वेख लो पाकिस्तान दे, कोई भी धार्मिक कट्टरपंथी जमात दे नू किसे नू वोट नहीं पई, कोई जित के नहीं आया, कोई जित के नहीं आए, जेडे एक दो मौलाना आए अगले इलेक्शन हार गए। सवाल यह है पाकिस्तान के अंदरली सिचुएशन लोग अमन चाहते हैं, लोग टिकटका चाहते हैं, लोग डेमोक्रेसी चाहते हैं, फिर सियासत टिका नहीं दे रही। लेकिन लेकिन एक चीज़ देखो, जनरल बाजवा की एक स्टेटमेंट आई थी तीन महीने पहला जिन्होंने बाजवा डॉक्ट्रिन कह रहे हैं, ठीक है, उन्होंने भी कहा कि हिंदुस्तान के नाल सानू अमन मान बना रह के जो दोस्ती के रिश्ते ने व्यापार के रिश्ते ने उन्होंने बधाना चाहिए। की जनरल बाजवा उस गल ते खड़े होंगे ते इमरान दी मदद करनगे? सवाल तो यह है, सवाल यह है बस। हाँ गुजराल साहब हुण तुसीं इस सवाल दा जवाब दे दो। मैं देखो जी हिसाब बड़ा सीधा है, जे अगर असी मैं एज एन एक्स सर्विसमैन बोल रहे हैं, कांग्रेस भी रही है बीजेपी भी है, नतीजा है अज एक्स सर्विसमैन और फौजियों का मोराल डाउन है। वजह बड़ी फौज नूं तुसीं फौज पुराने फौजी जिहड़े हैं वैटरनस उन्होंने तुसी जंतर मंत्र तो मारिया, पुलिस ने लाठी चार्ज की है, क्या असी फौजी इस करके असी उत्थे जाम देईदा और तुसी साडे तो लाठी? मैं प्रसिड नेशन इज टोटली अनग्रेटफुल, जेडे असी अपनी जाना देंदे हाँ, मैं लड़ाई लड़ के देखी हुई है, मैं इन्होंने इलाकों नौकरी करके देखी हुई है, इतने साडा हिंदुस्तान, लेकिन पाकिस्तान में फौज की पूरी चलती है, ਉਹਨਾਂ ਦੀ ਪੂਰੀ ਇੱਜ਼ਤ ਹੁੰਦੀ ਹੈ। ਤੁਸੀਂ ਵੀ ਚਾਹੁੰਦੇ ਹੋ ਕਿ ਫੌਜ ਦੇ ਹੱਥ ਹੋ ਜਾਵੇ ਹਿੰਦੁਸਤਾਨ? ਨਹੀਂ ਹੋਏ ਨਾ ਹੋਏ, ਲੇਕਿਨ ਜੋ ਸਾਡੇ ਨਾਲ ਮਾਹੌਲ ਚੱਲਿਆ, ਜੋ ਫੌਜੀਆਂ ਨਾਲ ਸਾਡੀ ਚਾਹੇ ਸਰਕਾਰ ਕਹੀਏ ਚਾਹੇ ਵੈਸੇ ਕਹੀਏ, ਅੱਜ ਤੁਸੀਂ ਕਹਿ ਕਰਨਾ, ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਪਾਕਿਸਤਾਨ ਵਿੱਚ ਫੌਜ ਦੀ ਰਿਸਪੈਕਟ ਹੈ ਇੰਡੀਆ ਵਿੱਚ ਨਹੀਂ ਹੈ? ਨਹੀਂ ਹੈ, ਨਹੀਂ ਹੈ। ਤੁਸੀਂ ਇਹ ਕਹਿਣਾ ਚਾਹ ਰਹੇ ਹੋ? ਬਿਲਕੁਲ ਕਹਿ ਰਿਹਾ, ਬਿਲਕੁਲ ਕਹਿ ਰਿਹਾ। ਓ ਆਰਓਪੀ ਦੀ ਕਹਾਣੀ ਚੱਲ ਰਹੀ ਹੈ, ਲਗਾਤਾਰ ਚੱਲ ਰਹੀ ਹੈ, ਨਤੀਜਾ ਕੀ ਕਹਿੰਦੇ ਉੱਥੇ ਚੱਲਦਾ ਕਿ ਜੀ ਅਸੀਂ ਓਆਰਓਪੀ ਕਰਤਾ ਅਸੀਂ ਦੇਦਾ ਦੂਜੇ ਪਾਸੇ ਦਿੱਤਾ ਨਹੀਂ ਕਹਾਣੀ ਕਿਹੜਾ? ਨਹੀਂ ਨਹੀਂ ਦੇਖੋ, ਅਰੇ ਇਹ ਬ੍ਰਿਗੇਡੀਅਰ ਸਾਹਿਬ ਕਹਿ ਰਹੇ ਨਹੀਂ ਦਿੱਤਾ, ਇਹ ਕਹ ਰਹੇ ਦਿੱਤਾ। ਨਹੀਂ ਨਹੀਂ ਦੇਖੋ ਦੇਖੋ ਉਹ ਜਿਹੜਾ ਓਆਰਓਪੀ ਦਾ ਮਸਲਾ ਨਹੀਂ ਹੈ, ਉਹ ਵਨ ਟਾਈਮ ਦਾ ਹੋਇਆ, ਲੇਕਿਨ ਅੱਛਾ ਹੋਇਆ ਨਾ ਪਹਿਲੇ ਤਾਂ ਕਦੀ ਕੁਝ ਹੋਇਆ? ਆਪਾਂ ਕਿਸੇ ਦੇ ਵਿੱਚ ਪੈ ਗਏ, ਉਹ ਕਹਾਣੀ ਹੋ ਰਹੀ ਹੈ, ਆਪਾਂ ਕਿਸੇ ਦੇ ਵਿੱਚ ਪੈ ਗਏ, ਓਨਲੀ ਵਨ ਟਾਈਮ ਇਨਕਰੀਮੈਂਟ। ਠੀਕ ਹੈ ਠੀਕ ਹੈ, ਆਪਾਂ ਗੁਜਰਾਤ ਸਾਹਿਬ ਇਹ ਵੱਖਰਾ ਇਸ਼ੂ ਹੈਗਾ, ਆਪਾਂ ਜ਼ਰੂਰ ਚਰਚਾ ਕਰ ਲਾਂਗੇ ਇਹਨਾਂ ਤੇ, ਵੱਖਰੀ ਗੱਲ ਹੈ। ਸੁਨੀਲ ਸਿੰਘ ਬਾਈ ਜੀ, ਪਾਕਿਸਤਾਨ ਦੇ ਵਿੱਚ ਇਮਰਾਨ ਖਾਨ ਦੇ ਵਿਰੋਧੀ ਪਾਕਿਸਤਾਨ ਨੂੰ ਇਮਰਾਨ ਦੀ ਬਜਾਏ ਤਾਲਿਬਾਨ ਖਾਨ ਕਹਿੰਦੇ ਆ,
इस तरह कितने अज हर कोई बंदे दे कुछ ना कुछ जड़ियां पार्टियां दे कुछ कहण हुंदे ने, पर अज आप जड़ी डिबेट कर रहे इस करके कर रहे थे, आपां नूं देखना चाहिए, आप देख तो लिए इमरान की करता है, बाकियां नूं भी देखिया आप, एक स्पोर्ट्समैन भी मेरा ख्याल मेरे समझ से तो एक ही स्पोर्ट्समैन जिहड़ा अज प्राइम मिनिस्टर बन रहा है किसी देश का, उस देखना चाहते कि स्पोर्ट्समैन की जो ये अगे करता रहा खेलता रहा बच्चों को साथ नाल रहा बच्चों को मौका दिता उपर उठन का अपने साथियों भी नाल लैके रखा कि यह मुल्क दे बाकी अपने जिन्हें तो जित गया एक चंगा पॉलिटिक्स वो करदा सी भाई जी स्पोर्ट्समैन स्पिरिट जिहड़ी पॉलिटिक्स विच आउंदी है क्योंकि साडे कोल कई क्रिकेटर आने चाहिए कितने ना कितने आंच जरूर साडे कोल जे स्पोर्ट्समैन लगा राज्यवर्धन राठौर होण साडे कोल बहुत इहो जी राठौर ने स्पोर्ट्समैन स्पिरिट देखदी तो राठौर जदों काम करदे आ राठौर एक पॉलिटिशियन पॉलिटिशियन नु गाला कढ रिहा पाकिस्तान अज बीजेपी है कांग्रेस दे मगर पई हुई है राठौर ने मेरे ख्याल शायद इदां दे काम नहीं किए बुरा ना मनना इस गल नूं क्योंकि असी एक असी ये जरूर कही जाने कांग्रेस ने 70 साल की किया अभी कहने हूँ तुम नहीं किया इन्होंने लोन दिता बड़ा माड़ा काम किया दड़ाया था तुम थोड़े राज गए तो लोन लैके देते कहते जी दिता इन्होंने कर रहे ये नहीं कर तो यह गलों का इतने कोई मेरा ख्याल इन्ना ज्यादा मैंने नहीं रखती है ये पॉलिटिक्स है पॉलिटिक्स साढ़े देश से मिलिट्री में पॉलिटिक्स चल रही है मिलिट्री के बंदे डेली मर रहे हैं ਉਹਨਾਂ ਦੇ ਬੱਚਿਆਂ ਨੂੰ ਕੁਝ ਨਹੀਂ ਦਿੱਤਾ ਜਾ ਰਿਹਾ ਠੀਕ ਹੈ ਕੇਵਲ ਦੇਖਦਾ ਬਹੁਤ ਬਹੁਤ ਮਹੱਤਵਪੂਰਨ ਗੱਲ ਹੈ ਉੱਥੇ ਇਹ ਗੁਰਾਲ ਸਾਹਿਬ ਕਹਿ ਰਹੇ ਉੱਥੇ ਫੌਜ ਦੀ ਰਿਸਪੈਕਟ ਹੈ ਪਰ ਫੌਜ ਉੱਥੇ ਸਰਕਾਰ ਵੀ ਚਲਾ ਰਹੀ ਹੈ ਮੁਲਕ ਵੀ ਚਲਾ ਰਹੀ ਹੈ ਇੱਥੇ ਫੌਜ ਦੇ ਨਾਲ ਡਿਸਕ੍ਰਿਮੀਨੇਸ਼ਨ ਹੁੰਦੀ ਹੈ ਦੇਖੋ ਇਹ ਤੁਸੀਂ ਕਿੰਨੇ ਹੀ ਬਿਆਨ ਦੇਖ ਲਏ ਫੌਜ ਦੇ ਬਿਆਨ ਇਨ 4 ਸਾਲਾਂ ਦੇ ਵਿੱਚ ਹੀ ਆਏ ਇਸ ਤੋਂ ਪਹਿਲਾਂ ਕਦੀ ਨਹੀਂ ਆਏ ਇਨ 4 ਸਾਲਾਂ ਦੇ ਵਿੱਚ ਫੌਜ ਨੇ ਇਹ ਵੀ ਕਿਹਾ ਕਿ ਸਾਡੇ ਕੋਲ ਡਰੈਸਾਂ ਨਹੀਂ ਹੈ ਸਾਡੇ ਕੋਲ ਜੁੱਤੇ ਨਹੀਂ ਮਿਲ ਰਹੇ ਸਾਡੇ ਕੋਲ ਵਨ ਰੈਂਕ ਵਨ ਪੈਨਸ਼ਨ ਨਹੀਂ ਮਿਲ ਰਿਹਾ ਸਾਡੇ ਕੋਲ ਪੂਰੀ ਉਹ ਨਹੀਂ ਮਿਲ ਰਿਹਾ ਲੇਕਿਨ ਇਹ ਸਾਰੀ ਚੀਜ਼ ਨੂੰ ਬੀਜੇਪੀ ਨੇ ਆਹ ਕਿਹਾ ਕਿ ਇਹ ਤਾਂ ਕਾਂਗਰਸ ਦਾ ਕੰਮ ਸੀਗਾ ਹੁਣ ਤੁਹਾਡੇ ਤੁਸੀਂ 4 ਸਾਲ ਸੀ ਕੀ ਕੀਤਾ ਵਨ ਰੈਂਕ ਵਨ ਪੈਨਸ਼ਨ ਪਹਿਲਾਂ ਕਦੀ ਇਦਾਂ ਦੀ ਆਵਾਜ਼ ਨਹੀਂ ਵਨ ਰੈਂਕ ਵਨ ਪੈਨਸ਼ਨ ਦਾ ਮੁੱਦਾ ਪਹਿਲਾਂ ਨਹੀਂ ਸੀਗਾ ਅਮਾਉਂਟ ਦੇਣ ਦੀ ਗੱਲ ਪਹਿਲਾਂ ਵੀ ਸੀਗੀ ਇਹ ਇਹ ਵਨ ਰੈਂਕ ਵਨ ਪੈਨਸ਼ਨ ਦੀ ਗੱਲ ਤਾਂ ਗੱਲ ਨਹੀਂ ਕਰ ਰਹੇ ਗੱਲ ਇਹ ਹੈ ਕਿ ਫੌਜ ਦੇ ਬੜੇ ਇੱਕ ਮਿੰਟ ਦੇ ਰਹਾ ਸਾਹਿਬ ਦੇ ਉੱਤੇ ਆ ਕੇ ਕਿਹਾ ਕਿ ਸਾਡੇ ਕੋਲ ਡਰੈਸਾਂ ਨਹੀਂ ਮਿਲ ਰਹੀਆਂ ਤੁਹਾਨੂੰ ਯਾਰ ਤੇ ਉਸ ਦੇ ਉੱਤੇ ਆਰਮੀ ਦਾ ਚੀਫ ਨੂੰ ਕਿਹਾ ਕਿ ਇੱਕ ਮਿੰਟ ਆਰਮੀ ਦਾ ਚੀਫ ਨੂੰ ਮਾਰ ਦੇ ਕਿ ਤੁਹਾਡੇ ਡਰੈਸ इमरान खान पसंद है कि नहीं कांग्रेस ਨੂੰ ਕਹਿਣਾ ਚਾਹੁੰਦਾ ਕਿ ਉਹ ਨਵੇਂ ਲੀਡਰ ਆਏ ਆ ਲੇਕਿਨ ਅਗਰ ਉਹ ਫੌਜ ਦੇ ਥੱਲੇ ਲੱਗ ਜਾਣਗੇ ਤਾਂ ਉਹ ਵੀ ਨਵਾਜ਼ ਸ਼ਰੀਫ ਸਾਬਿਤ ਹੋਣਗੇ ਤੁਹਾਨੂੰ ਇਮਰਾਨ ਖਾਨ ਪਸੰਦ ਹੈ ਕਿ ਨਹੀਂ ਪਸੰਦ ਮੈਨੂੰ ਦੱਸੋ ਮੈਂ ਉਹਨਾਂ ਨੂੰ ਕੋਈ ਨਾ ਪਸੰਦ ਨਹੀਂ ਕਾਂਗਰਸ ਨੂੰ ਪਸੰਦ ਹੈ ਕਿ ਨਹੀਂ ਪਸੰਦ ਨਹੀਂ ਲਾਣਾ ਚਾਹੁੰਦਾ ਮਾਰਨ ਦਾ ਕਹਿੰਦਾ ਇਮਰਾਨ ਖਾਨ ਨਹੀਂ ਲਾਣਾ ਚਾਹੁੰਦਾ ਕੋਈ ਵੀ ਦੇਖੋ ਮੈਂ ਕਹਿੰਦਾ ਵੀ ਇਮਰਾਨ ਅਗਰ ਭਾਰਤ ਨਾਲ ਦੋਸਤੀ ਦਾ ਹੱਥ ਵਧਾਉਣਗੇ ਉਹਨਾਂ ਤੇ ਵਧਾਤਾ ਉਹਨਾਂ ਨੇ ਵਧਾਤਾ ਹੱਥ ਵਧਾਤਾ ਕਸ਼ਮੀਰ ਸ਼ਾਂਤੀ ਚਾਹਣਗੇ ਤਾਂ ਸਾਨੂੰ ਪਸੰਦ ਆਉਣਗੇ ਹਾਂ ਠੁਕਰਾਲ ਸਾਹਿਬ ਹੁਣ ਇੰਡੀਆ ਤੇ ਕੀ ਅਸਰ ਹੋਊਗਾ ਇਮਰਾਨ ਖਾਨ ਜੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬੈਠਦੇ ਆਖਰੀ ਸਵਾਲ ਦੇਖੋ ਜਿਸ ਢੰਗ ਨਾਲ ਫੌਜ ਔਰ ਜੁਡੀਸ਼ਰੀ ਨੂੰ ਲੈ ਕੇ ਆਈ ਆ ਇਹ ਇਲੈਕਸ਼ਨ ਕੋਈ ਇਦਾਂ ਦਾ ਇਲੈਕਸ਼ਨ ਨਹੀਂ ਬੜਾ ਸਿੰਪਲ ਜਿਹਾ ਸਟੇਟ ਇਲੈਕਸ਼ਨ ਹੋਇਆ ਤੇ ਉਹ ਆਪਣੀ ਪਾਪੂਲੈਰਿਟੀ ਦੇ ਸਿਰ ਤੇ ਜਿੱਤ ਕੇ ਆ ਗਿਆ ਇਦਾਂ ਨਹੀਂ ਉੱਥੇ ਲੈਵਲ ਪਲੇਇੰਗ ਫੀਲਡ ਬਾਕੀ ਪਾਰਟੀ ਨੂੰ ਨਹੀਂ ਮਿਲਿਆ ਨਾ ਪੀਪਲਸ ਪਾਰਟੀ ਨੂੰ ਮਿਲਿਆ ਨਾ ਮੁਸਲਿਮ ਲੀਗ ਨੂੰ ਮਿਲਿਆ ਉਹ ਬਿਲਕੁਲ ਹੇਠਾਂ ਲੱਗ ਕੇ ਉਹਨਾਂ ਨੇ ਇਲੈਕਸ਼ਨ ਲੜਿਆ ਬੜੇ ਮੁਸ਼ਕਿਲ ਨਾਲ ਇਲੈਕਸ਼ਨ ਲੜਿਆ ਹੁਣ ਜਿਸ ਢੰਗ ਨਾਲ ਇਲੈਕਸ਼ਨ ਲੜ ਕੇ ਆਇਆ ਉਹ ਫੌਜ ਦੀ ਮਰਜ਼ੀ ਤੋਂ ਬਿਨਾਂ ਉੱਥੇ ਕੁਝ ਨਹੀਂ ਕਰੇਗਾ ਨਾਲੇ ਫੌਜ ਤੁਸੀਂ ਯਾਦ ਰੱਖੋ ਆ ਇੱਥੇ ਗੱਲ ਸ਼ੁਰੂ ਹੋ ਗਈ ਸੀ ਫੌਜ ਇੰਡੀਅਨ ਆਰਮੀ ਦੀ ਅਤੇ ਪਾਕਿਸਤਾਨ ਨਾਲ ਪਾਕਿਸਤਾਨ ਅਤੇ ਇੰਡੀਅਨ ਆਰਮੀ ਦਾ ਕੰਪੈਰੀਜ਼ਨ ਬਹੁਤ ਔਡ ਆ ਉਹ ਬਣਦਾ ਹੀ ਨਹੀਂਗਾ ਇੱਕ ਮਸਲਾ ਜਿਹੜਾ ਨਾ ਓ ਆਰ ਪੀ ਦਾ ਜਾਂ ਦੂਜਾ ਮਸਲਾ ਇਹ ਮਸਲੇ ਨਹੀਂ ਹੈਗੇ ਨੇ ਸਵਾਲ ਆ ਵੀ ਉੱਥੇ ਦੀ ਆਰਮੀ ਤਾਂ ਕੰਟਰੋਲ ਕਰਦੀ ਰੇਲਵੇਜ਼ ਨੂੰ ਉੱਥੋਂ ਦੀ ਆਰਮੀ ਕੰਟਰੀ ਉਹ ਤਾਂ ਕਾਰਪੋਰੇਸ਼ਨ ਆ ਡਿਫੈਂਸ ਤੇ ਫੋਰਨ ਪਾਲਿਸੀ ਨੂੰ ਵੀ ਕਰਦੀ ਹੈ ਕੰਟਰੋਲ ਜੀ ਉਹ ਤਾਂ ਡਿਫੈਂਸ ਪਾਲਿਸੀ ਨੂੰ ਕੰਟਰੋਲ ਕਰਦੀ ਹੈ ਫੋਰਨ ਪਾਲਿਸੀ ਨੂੰ ਵੀ ਕੰਟਰੋਲ ਕਰਦੀ ਹੈ ਨਹੀਂ ਉਹ ਬਿਜ਼ਨਸ ਕੰਟਰੋਲ ਕਰਦੀ ਆ ਇਕਨੋਮੀ ਕੰਟਰੋਲ ਕਰਦੀ ਆ ਉਹ ਬਹੁਤ ਕੁਝ ਕੰਟਰੋਲ ਕਰਦੀ ਆ ਜ਼ਮੀਨਾਂ ਤੇ ਕਬਜ਼ੇ ਕਰਦੀ ਆ ਹਰ ਹੁਣ ਤੁਸੀਂ ਵੀ ਕਹੋਗੇ ਸਾਨੂੰ ਵੀ ਉੱਥੇ ਜਿਹੜਾ ਬੰਦਾ ਰਿਟਾਇਰ ਹੁੰਦਾ ਬ੍ਰਿਗੇਡੀਅਰ ਉਹਨੂੰ 50 ਏਕੜ ਜ਼ਮੀਨ ਦੇ ਦਈਏ ਜੇ ਕੋਈ ਮੇਜਰ ਜਨਰਲ ਰਿਟਾਇਰ ਹੁੰਦਾ ਉਹਨੂੰ 200 ਏਕੜ ਜ਼ਮੀਨ ਦੇ ਦਈਏ ਤੁਸੀਂ ਖੁਦਗਰਾਲ ਸਾਹਿਬ ਮੈਂ ਇਹ ਕਹਿਣਾ ਚਾਹਣਾ ਵੀ ਜਿਹੜੇ ਇਹ ਕੰਪੈਰੀਸ਼ਨ ਨੇ ਨਾ ਬੜੇ ਔਡ ਜੇ ਕੰਪੈਰੀਸ਼ਨ ਨੇ ਸਾਨੂੰ ਇਹਨਾਂ ਕੰਪੈਰੀਸ਼ਨ ਹਿੰਦੁਸਤਾਨ ਪਾਕਿਸਤਾਨ ਦਾ ਕੋਈ ਕੰਪੈਰੀਸ਼ਨ ਨਹੀਂ ਨਾ ਹਿੰਦੁਸਤਾਨ ਦੀ ਆਰਮੀ ਤੇ ਪਾਕਿਸਤਾਨ ਦੀ ਆਰਮੀ ਦਾ ਕੋਈ ਕੰਪੈਰੀਸ਼ਨ ਨਹੀਂ ਆਰਮੀ ਹੈ ਸਾਡੀ ਹਿੰਦੁਸਤਾਨ ਦੀ ਆਰਮੀ ਔਰ ਪਾਕਿਸਤਾਨ ਦੀ ਆਰਮੀ ਦਾ ਕੰਪੈਰੀਸ਼ਨ ਕਰਨ ਦੀ ਕੋਈ ਲੋੜ ਨਹੀਂ ਉਹਦੇ ਚ ਫਸ ਕੇ ਸਾਨੂੰ ਕੋਈ ਲੱਭੇਗਾ ਨਹੀਂ ਸਵਾਲ ਆ ਵੀ ਪਾਕਿਸਤਾਨ ਦੇ ਅੰਦਰ ਦੀ ਮਜਬੂਰੀ ਕੀ ਬਣਦੀ ਆ ਉਹਦੇ ਤੇ ਬਾਕੀ ਮੁਲਕ ਕਿਵੇਂ ਅਸਰ ਅੰਦਾਜ਼ ਹੁੰਦੇ ਨੇ ਸਾਡਾ ਪ੍ਰੈਸ਼ਰ ਕਿਵੇਂ ਬਣਦਾ ਤਾਂ ਕਿ ਇਮਰਾਨ ਖਾਨ ਹਿੰਦੁਸਤਾਨ ਵੱਲ ਥੋੜਾ ਜਿਹਾ ਦੋਸਤੀ ਵਾਲੇ ਪਾਸੇ ਇਨ ਟੋਟਲਟੀ ਮੈਂ ਦੱਸੋ ਫੌਜ ਹੀ ਚਲਾਏਗੀ ਇਮਰਾਨ ਖਾਨ ਨੂੰ ਫੌਜ ਹੀ ਚਲਾਏਗੀ ਪਾਕਿਸਤਾਨ ਬਿਲਕੁਲ
ਚਲੋ ਬਹੁਤ ਧੰਨਵਾਦ ਚਰਚਾ ਵਿੱਚ ਸ਼ਾਮਿਲ ਹੋਣ ਲਈ ਤੁਹਾਡਾ ਸੁਨੀਲ ਸਿੰਘ ਬਾਜੀ ਤੁਹਾਡਾ ਬਹੁਤ ਧੰਨਵਾਦ ਗੁਜਰਾਲ ਸਾਹਿਬ ਤੁਹਾਡਾ ਬਹੁਤ ਧੰਨਵਾਦ ਕੰਗ ਸਾਹਿਬ ਤੁਹਾਡਾ ਬਹੁਤ ਧੰਨਵਾਦ ਅਤੇ ਟਿੰਗਰਾ ਸਾਹਿਬ ਤੁਹਾਡਾ ਬਹੁਤ ਧੰਨਵਾਦ ਅਸੀਂ ਚਰਚਾ ਕੀਤੀ ਹੈ ਕਾਰਗਿਲ ਵਿਜੈ ਦਿਵਸ ਦੇ ਮੌਕੇ 'ਤੇ ਪਾਕਿਸਤਾਨ ਦੇ ਨਤੀਜੇ ਇਮਰਾਨ ਖਾਨ ਪਾਕਿਸਤਾਨ ਦੇ ਅਗਲੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਹੈਗੇ ਆ ਕੋਸ਼ਿਸ਼ਾਂ ਇਹੀ ਹੈਗੀਆਂ ਕਿ ਉੱਥੇ ਤਕਰੀਬਨ ਤੈਅ ਹੋ ਚੁੱਕਿਆ ਵੀ ਇਮਰਾਨ ਖਾਨ ਦੇ ਨਾਲ ਕੀ ਕੁਛ ਬਦਲੇਗਾ ਪਾਕਿਸਤਾਨ ਕਿੰਨਾ ਬਦਲੇਗਾ ਅਤੇ ਹਿੰਦੁਸਤਾਨ ਕਿੰਨਾ ਬਦਲੇਗਾ ਪਹਿਲਾਂ ਪਾਕਿਸਤਾਨ ਖੁਦ ਬਦਲਵੇ ਫਿਰ ਹੀ ਭਾਰਤ ਨਾਲ ਰਿਸ਼ਤਿਆਂ 'ਤੇ ਚਰਚਾ ਹੋਵੇਗੀ ਕਿਉਂਕਿ ਪਾਕਿਸਤਾਨ ਦੇ ਵਿੱਚ ਅੰਦਰੂਨੀ ਚੁਣੌਤੀਆਂ ਇਮਰਾਨ ਖਾਨ ਦੇ ਅੱਗੇ ਬਹੁਤ ਖੜੀਆਂ ਹੈਗੀਆਂ ਅਤੇ ਉਹ ਦੌਰ ਹੈਗਾ ਜਦੋਂ ਕ੍ਰਿਕਟ ਦੀ ਪਈ ਤਾਂ ਇਮਰਾਨ ਖਾਨ ਉਤਰੇ ਸੀ ਉਦੋਂ ਪਾਕਿਸਤਾਨ ਨੂੰ ਇਮਰਾਨ ਖਾਨ ਦੀ ਬੜੀ ਜ਼ਰੂਰਤ ਸੀ ਪਾਕਿਸਤਾਨ ਦੀ ਕ੍ਰਿਕਟ ਟੀਮ ਨੂੰ ਅਤੇ ਹੁਣ ਪਾਕਿਸਤਾਨ ਦੀਆਂ ਚੁਣੌਤੀਆਂ ਇਮਰਾਨ ਖਾਨ ਦਾ ਇੰਤਜ਼ਾਰ ਕਰ ਰਹੀਆਂ ਦੇਖਦੇ ਹਾਂ ਚੁਣੌਤੀਆਂ ਨਾਲ ਕਿਵੇਂ ਨਿਬੜਦੇ ਹੈਗੇ ਆ ਚਰਚਾ ਅੱਗੇ ਵੀ ਹੁੰਦੀ ਰਹੂਗੀ ਜਦੋਂ ਇਮਰਾਨ ਖਾਨ ਇਹ ਕੰਡਿਆਂ ਦਾ ਤਾਜ ਪਾ ਲੈਣਗੇ ਬਹੁਤ ਧੰਨਵਾਦ।